शमादान रेडियो पंजाब टुडे सुन वाले तमाम स्रोतों नूं मेरे वल्लों ते सरदार जसवीर सिंह पट्टी बखतौर सिंह ढिल्लों वल्लों प्यार भरी सति श्री अकाल खुशामदीद। अज दिन है जी वीरवार, तरीक है 4 मार्च, शाम के 6:30 हुए ने। सो अज दे प्रोग्राम का आगाज़ करन तो पहला कुछ साढ़े जिहड़े स्पोंसर्स ने, जिहड़े रेडियो पंजाब टुडे नूं एडवर्टीजमेंट्स दिंदे ने, रीढ़ की हड्डी ने। स्रोता गण तां साढ़े सारा कुछ ही ने, पर रीढ़ की हड्डी इन्हां नूं, क्यों कहा कि इन्हां दे फंडस तो बिना, इन्हां एडवर्टीजमेंट तो बिना रेडियो नूं अगे वधना बड़ा औखा है। सो इन्हां दे सुनेहे भी सुनो ते इन्हां नाल तालमेल भी जरूर करो। सो अज दे स्पोंसर ने जी प्राइम प्रॉपर्टीज़ एंड रियल स्टेट मोहाली। इन्हां दा दफ्तर है जी एयरपोर्ट रोड ते एरो सिटी दे विच। जेकर तुहाडे मन दे विच है कि मोहाली चंडीगढ़ जीरकपुर दे विच फ्लैट लिया जाए, फ्री होल्ड प्लॉट लिया जाए, कोई कमर्शियल प्रॉपर्टी ली जाए, जा इंडस्ट्रियल प्लॉट लेना होवे, तां इह भी है कि जे कोई प्लाजे दे विच जां मॉल दे विच जेकर तुसीं रिटर्न वाला कोई जगह लैनी चाहुंदे हो तां उह भी तुसीं इन्हां नाल संपर्क कर सकदे हो। 8936000000 कहण तों भाव 8936000000। दूजा नंबर है जी 98555 4009, कहने तो भाव 9855400009 के उत्ते संपर्क कर सकते हो। जतेंद्र सिंह तूर होरी माहिर ने जी सोलर सिस्टम लवाउण दे विच ते प्रॉपर्टी दवाउण दे विच, बेकरसफील एरिया दे विच बिजली दे बिल जीरो किस तरह करने ने, तां इक नंबर है इन्हां दा 6617541722 ते कॉल कर सकते हो। तो वाशिंगटन फ्रेट सर्विस जिहड़ी ऑनर अपरेटर ते ड्राइवर हायर कर रही है, सैटल एरिया दे विच तुहानूं लोकल जॉब दिंदी है, रोज़ाना तुसीं कम तो घरे जा सकते हो, बच्चों नाल वधेरे समा बतीत कर सकते हो, पंजाबी दे विच डिस्पैच भी करते हैं। 206-354-4060 गुरविंदर धालीवाल होरां दा नंबर है जी, ते जगदेव सिंह संधु होरां दा नंबर है 253-266-6924 दे उत्ते कॉल कर सकते हो। इस तो पहला कि सरदार जसवीर सिंह पट्टी होरां नाल आपां अगे तुरीए, उन्हां दे नाल गलबात अगे वधाईए, तां आपां इक वपारिक संदेश जिहड़े ने उह लै लईए, फिर उन्हां दे नाल गलबात दा सिलसिला अगे वधावांगे। सो ओए मेरे वीर, मैनू बस एक गल दस दे भी आ जेड़ी तू ट्रैवलिंग करदा ते ओदे तो बाद फ्रेश रहना, एदा राज की है? एदा राज है अर्लिंगटन फ्यूल स्टॉप। अर्लिंगटन फ्यूल स्टॉप 1801 पाइनियर स्ट्रीट हाईवे एग्जिट 208 ते, जिथे तुहानू फ्री कॉफी, फ्री फैक्स सर्विस, फ्री ट्रक पार्किंग, रोटी, ठेका, लॉन्ड्री, शावर ते ट्रकां दा होर भी सामान आसानी नाल मिलेगा। हुणे कॉल करो 360-652-6066 यानी 360-652-6066। ए दो लोकेशनां तों सेवावां प्रदान करदे ने। सेकंड लोकेशन लॉस्ट हिल ट्रैवल सेंटर 14814 एलोम स्ट्रीट लॉस्ट हिल्स। फोन नंबर 6167973। बठिंडा चंडीगढ़ नेशनल हाईवे KFC मैकडोनल्ड्स बेस्ट प्राइस अते फैक्ट्री आउटलेट तो 2 मिनट की ड्राइव ते शानदार रेजिडेंशियल एरिया मॉडल टाउन पुछो, जो बठिंडा तो सिर्फ 10 मिनट की दूरी ते है। हर तरह की सहूलत ना लैस कलोनी दे विच सारे डेवलपमेंट काम पूरे हो चुके ने ते तुसी अज ही रिहायश कर सकते हो। मॉडल टाउन पुछो विच प्लॉट लैण लई संपर्क करो 9988336000। इत्थे इन्वेस्टमेंट कीती तुहानू बहुत वधिया रिटर्न भी देवेगी। ओ यार, की सुपने देखे सी कनेडा आउण तों पहलां? ओ सुपने पूरे करने आ तां ड्रीम लाइनर एक्सप्रेस वालियां नूं कॉल कर। जी हाँ, ड्रीमलाइनर एक्सप्रेस कंपनी कैलगरी अल्बर्टा कैनेडा, जिन्हां नूं साफ सुथरे रिकॉर्ड ते 2 साल तजर्बे वाले ड्राइवर दी लोड़ है। इन्हां कोल कैलगरी अल्बर्टा तो कैलिफोर्निया ते एरिजोना दे सिद्धे रन। इन्हां कोल ड्राई ते रीफर लोड भी है। होम रिटर्न विद इन 5 डेज, बाई वीकली ते चंगी तनखा दिंदे आ। और हाँ, सिंगल ते टीम्स दोनों नूं हायर करदे ने। वधेरे जानकारी लई कॉल 403-404-9501 403-404-9501 Dreamliner Express Company, Calgary, Alberta, Canada।
ਬਠਿੰਡਾ ਦੀ ਗ੍ਰੀਨ ਸਿਟੀ ਦੀ ਅਪਾਰ ਸਫਲਤਾ ਤੋਂ ਬਾਅਦ ਹੁਣ ਪੇਸ਼ ਹੈ ਕਨਈਆਸ ਗ੍ਰੀਨ ਸਿਟੀ ਜਿੱਥੇ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਖੁੱਲੀਆਂ ਸੜਕਾਂ ਹਰਾ ਭਰਾ ਵਾਤਾਵਰਨ ਬਿਜਲੀ ਦੀਆਂ ਅੰਡਰਗਰਾਊਂਡ ਤਾਰਾਂ ਅਤੇ ਖੂਬਸੂਰਤ ਫੁੱਲ ਪੌਦੇ ਲੈਂਡਸਕੇਪਿੰਗ ਅਤੇ ਨਿਰਮਾਣ ਕਾਰਜ ਚੱਲ ਰਹੇ ਨੇ ਤੇਜ਼ੀ ਨਾਲ ਇਸ ਤੋਂ ਪਹਿਲਾਂ ਕਿ ਸਾਰੇ ਪਲਾਟ ਬੁੱਕ ਹੋ ਜਾਣ ਸੰਪਰਕ ਕਰੋ 8556002064 ਅਤੇ 8550602071 ट्रकिंग वाले वीरो ध्यान नाल सुनो ट्रक जिद्दां दा भी चलाउंदे हो मैनुअल जां ऑटोमैटिक क्विक ट्रक ल्यूब चेते आही ना रखियो ट्रक दी बढ़िया सर्विस लई क्विक ट्रक ल्यूब लो जी तीजी लोकेशन भी खोलती है एग्जिट 579 फ्रॉम हाईवे 401 इन नापनी आहो जी कोई अपॉइंटमेंट नहीं ड्राइव थ्रू फैसिलिटी एग्जिट 579 फ्रॉम हाईवे 401 इन नापनी क्विक ट्रक ल्यूब द वन स्टॉप शॉप 519-622-0660 जां quicktrucklube.com QTL बिकॉज़ वी केयर JB Truck Repair, Yuba City, Certified Cummins, Detroit Freightliner, Western Star, Volvo, Caterpillar, ate Series 60 Engines, International ate Automatic Transmissions, 5 Saal da Freightline Dealership da Experience, A Engine, Truck, Trailer, AC, Electrical, DPF, DEF Repair karde han, Transmission, Rear End, Brakes, Oil Change kar dende han, Certified 90-Day DOT Inspection ate Certified Annual Federal DOT Inspection ਐਕਸ਼ਨ ਕਰਦੇ ਹਨ 100 ਮਾਈਲ ਦੇ ਰੇਡੀਅਸ ਵਿੱਚ ਰੋਡ ਅਸਿਸਟੈਂਸ 24/7 ਨਵੇਂ ਕਸਟਮਰਸ ਲਈ 10% ਡਿਸਕਾਊਂਟ ਹਫਤੇ ਦੇ 7 ਦਿਨ ਸਵੇਰ 7 ਤੋਂ ਸ਼ਾਮੀ 7 ਵਜੇ ਤੱਕ ਖੁੱਲੇ ਰਹਿੰਦੇ ਹਨ ਹੋਰ ਜਾਣਕਾਰੀ ਲਈ ਕਾਲ ਜਗਰੂਪ ਬੋਇਲ 916-696-0634 ਜਾਂ ਜਗਰਾਜ ਬਲ 530-339-15 ਐਡਰੈਸ 3894 ਰੇਲ ਰੋਡ ਐਵਨਿਊ ਯੂਬਾ ਸਿਟੀ ਇੱਥੇ ਹੁਣ ਟਰੱਕਾਂ ਦੇ ਯੂਜ਼ਡ ਤੇ ਬ੍ਰਾਂਡ ਨਿਊ ਟਾਇਰ ਵੀ ਮਿਲਦੇ ਹਨ ਸੋ ਪ੍ਰੋਗਰਾਮ ਸ਼ਮਾਦਾਨ ਦੇ ਵਿੱਚ ਮੇਰੇ ਨਾਲ ਸਰਦਾਰ ਜਸਵੀਰ ਸਿੰਘ ਪੱਟੀ ਹੋਰੀ ਜੁੜ ਗਏ ਨੇ ਪੱਟੀ ਸਾਹਿਬ ਫਤਿਹ ਦੀ ਸਾਂਝ ਪਾਉਣੀ ਹੈ ਜੀ ਸਤਿ ਸ਼੍ਰੀ ਅਕਾਲ ਜੀ ਗੁਰਫਤਿਹ ਸਤਿ ਸ਼੍ਰੀ ਅਕਾਲ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੱਟੀ ਸਾਹਿਬ ਆਪਾਂ ਵੈਸੇ ਪੰਜਾਬ ਦੇ ਵਿੱਚ ਊਂ ਤਾਂ ਡਰਾਮੇ ਨਿੱਕੇ ਮੋਟੇ ਸੁਣੇ ਸੀ ਪਰ ਜ਼ਿਆਦਾ ਡਰਾਮੇ ਜੇਕਰ ਕਰਦੀ ਸੀ ਤਾਂ ਬੀਜੇਪੀ ਕਰਦੀ ਹੁੰਦੀ ਸੀ ਜਦੋਂ ਤੇਲ ਵੱਧ ਜਾਂਦਾ ਗੈਸ ਵੱਧ ਜਾਂਦੀ ਬੜੇ ਡਰਾਮੇ ਕਰਦੇ ਹੁੰਦੇ ਸੀ ਅਤੇ ਉਦੋਂ ਉਹਨਾਂ ਦੀ ਇੱਕ ਭਾਈਵਾਲ ਪਾਰਟੀ ਹੁੰਦੀ ਸੀ ਜਿਹਨਾਂ ਦਾ ਪਿੱਛੇ ਜਿਹੀ ਤਲਾਕ ਹੋਇਆ ਹੁਣ ਕਹਿੰਦੇ ਇਹਨਾਂ ਨੇ ਜਿਹੜਾ ਚੰਡੀਗੜ੍ਹ ਦੇ ਵਿੱਚ ਗੱਡੇ ਬਲਦ ਗੱਡਿਆਂ ਦੇ ਉੱਤੇ ਪਹੁੰਚੇ ਨੇ ਡਰਾਮਾ ਚੰਗਾ ਕੀਤਾ ਵੈਸੇ ਹੈ ਜੀ ਤੇ ਇਹਨੂੰ ਕੀ ਕਹੋਗੇ ਇਹਨੂੰ ਮੈਂ ਤੇ ਕਹੂੰਗਾ ਜੀ ਵੀ ਇਹ ਗੱਡਿਆਂ ਦੇ ਉੱਤੇ ਪਹੁੰਚੇ ਸੀ ਆਏ ਵਾਪਸ ਕਰਤੇ ਇਹ ਵੇਖੋ ਤੁਸੀਂ ਆ ਬਲਦ ਵਿਚਾਰੇ ਕੌਣ ਕਿੱਥੇ ਛੱਡੇ ਗੱਡੀਆਂ ਤੇ ਆਏ ਤੇ ਗੱਡਿਆਂ ਤੇ ਵਾਪਸ ਜਾਣਾ ਫਿਰ ਤੇ ਗੱਲ ਬਣ ਜਾਂਦੀ ਭਾਵੇਂ ਉਹਨਾਂ ਗੱਡਿਆਂ ਨੂੰ ਐਮ ਐਲ ਏ ਹੋਸਟਲ ਤੱਕ ਹੀ ਛੱਡ ਦਿੰਦੇ ਕੋਈ ਗੱਲ ਨੀ ਉਹਦੇ ਗੱਡੇ ਉੱਥੋਂ ਲਾਗੂ ਲਏ ਫੋਟੋ ਲਾਈ ਗੱਲ ਮੁਕੀ ਝਗੜਾ ਮੁੱਕਾ ਆਪਾਂ ਕੱਲ ਵੀ ਗੱਲ ਕੀਤੀ ਸੀ ਵੇਖੋ ਇਹ ਆਪਣੀਆਂ ਲੋਕੀ ਜ਼ਿੰਮੇਵਾਰੀਆਂ ਦੇ ਕਿਉਂ ਭੱਜ ਰਹੇ ਲੋਕਾਂ ਨੇ ਇਹਨਾਂ ਨੂੰ ਡਰਾਮੇ ਕਰਨ ਵਾਸਤੇ ਨਹੀਂ ਚੁਣਿਆ ਲੋਕਾਂ ਨੇ ਆਪਣੀਆਂ ਸਮੱਸਿਆ ਹੱਲ ਕਰਨ ਵਾਸਤੇ ਚੁਣਿਆ ਇਹ ਉਹਦੇ ਗੱਲ ਕਰਦੇ ਨੇ ਚਾਹੀਦਾ ਤੇ ਜਾ ਕੇ ਆਪਣੀਆਂ ਪੂਰੀਆਂ ਫਾਈਲਾਂ ਲੈ ਕੇ ਜਾਓ ਜਦੋਂ ਉੱਥੇ ਬਕਾਇਦਾ ਤੌਰ ਤੇ ਇਜਲਾਸ ਹੁੰਦਾ ਵਾ ਉੱਥੇ ਆਪਣੀ ਗੱਲ ਕਰੋ ਜਿਹੜਾ ਤੁਹਾਨੂੰ ਮੁੱਖ ਮੰਤਰੀ ਮਿਲਦਾ ਨੀ ਕਿਤੇ ਉਹ ਮੁੱਖ ਮੰਤਰੀ ਨੂੰ ਘੇਰ ਸਕਦੇ ਹੋ ਤੁਸੀਂ ਉੱਥੇ ਵੀ ਮੁੱਖ ਮੰਤਰੀ ਸਾਹਿਬ ਉਦੋਂ ਤੁਹਾਡੇ ਕੋਲ ਟਾਈਮ ਨੀ ਹੈਗਾ ਚਾਹੇ ਦੱਸੋ ਇਹਦਾ ਕੀ ਕਰਨਾ ਤੁਸੀਂ ਜੀ ਲੇਕਿਨ ਉਹਦੇ ਤੋਂ ਤੇ ਕਾਫੀ ਦੂਰ ਚਲੇ ਗਏ ਵੀ ਗੱਡੇ ਲੈ ਕੇ ਚਲੇ ਗਏ ਕੱਲ ਜਿਹੜੇ ਸੀ ਤੁਹਾਡੇ ਆਮ ਆਦਮੀ ਪਾਰਟੀ ਸਾਈਕਲ ਲੈ ਕੇ ਚਲੇ ਗਏ ਸੀ ਗਏ ਸਾਈਕਲਾਂ ਤੇ ਆਏ ਮੁੜ ਕੇ ਜਿਹੜੀਆਂ ਲਗਜ਼ਰੀ ਗੱਡੀਆਂ ਤੇ ਵਾਪਸ ਮੁੜੇ ਸੀਗੇ ਅੱਜ ਇਹਨਾਂ ਦੀ ਉਹ ਆਲਸੀ ਇੱਕ ਡਰਾਮੇਬਾਜ਼ੀ ਖਤਮ ਕੀਤੀ ਜਾਣੀ ਚਾਹੀਦੀ ਹੈ ਜੇ ਜਿੰਨਾ ਚੀਜ਼ਾਂ ਵਾਸਤੇ ਜਿੰਨਾ ਲੋਕ ਜਿਸ ਤੁਹਾਨੂੰ ਲੋਕਾਂ ਨੇ ਚੁਣਿਆ ਉਹ ਕੰਮ ਕਰੋ ਚਾਹੀਦਾ ਇਹ ਆ ਵੀ ਹਰ ਹਲਕੇ ਦਾ ਜਿਹੜਾ ਐਮ ਐਲ ਏ ਆ ਉਹਨੂੰ ਜਦੋਂ ਇਜਲਾਸ ਚੰਦਾ ਆਪਣੀ ਫਾਈਲ ਲੈ ਕੇ ਜਾਵੇ ਉਹ ਜਾ ਕੇ ਦੱਸੇ ਵੀ ਸਾਡੀ ਕਿਹੜੀਆਂ ਮੁਸ਼ਕਲਾਂ ਆ ਰਹੀਆਂ ਨੇ ਸਾਨੂੰ ਤੁਹਾਨੂੰ ਪਤਾ ਹੋਵੇ ਕਿ ਹਰਦੇਸ਼ ਸਿੰਘ ਅਰਸ਼ੀ ਜਦੋਂ ਐਮ ਐਲ ਏ ਹੁੰਦੇ ਸੀ ਉਹ ਆਪਣੇ ਘਰ ਸ਼ਨੀਵਾਰ ਤੇ ਐਤਵਾਰ ਜਿਹੜਾ ਸੀ ਬਕਾਇਦਾ ਤੌਰ ਤੇ ਦਰਬਾਰ ਲਾਉਂਦੇ ਸੀ ਤੇ ਲੋਕ ਆਉਂਦੇ ਸੀ ਉਹਨੂੰ ਕਹਿੰਦੇ ਸੀ ਲੈ ਭਈਆ ਤੇਰਾ ਕੰਮ ਜਿਹੜਾ ਆਹੋਜੂਗਾ ਆਹੋਜੂਗਾ ਫਾਈਲ ਰੱਖਣਾ ਵੀ ਪੀਏ ਨੂੰ ਕਹਿ ਦਿੰਦੇ ਸੀ ਤੇ ਕਈ ਲੋਕ ਮੇਰੇ ਬੜੇ ਕਾਹਲੇ ਹੁੰਦੇ ਜੀ ਮੈਂ ਸੁਮਨ ਉੱਥੇ ਜਾਂਦਾ ਕਾਹਦੇ ਵਾਸਤੇ ਤੂੰ ਕਾਹਦੇ ਵਾਸਤੇ ਆਉਣਾ ਜਦੋਂ ਤੈਨੂੰ ਕਹਿ ਤਾ ਵੀ ਆਹ ਤੇਰਾ ਕੰਮ ਮੈਂ ਕਰਵਾ ਕੇ ਲੈ ਆਊਂਗਾ ਮੈਂ ਚੰਡੀਗੜ੍ਹ ਜਿਹੜਾ ਸੋਮਵਾਰ
ਤੇ ਤੂੰ ਆ ਕੇ ਸ਼ਨੀਵਾਰ ਕੇ ਫਾਈਲ ਲੈ ਜੀ ਪਹਿਲਾਂ ਜ਼ਰੂਰੀ ਹੈ ਤੈਨੂੰ ਉੱਥੋਂ ਬੰਦਾ ਭੇਜੂਗਾ ਕੋਈ ਨਾ ਕੋਈ ਸਾਡੇ ਬੰਦੇ ਵਧੀਆ ਅੰਦਰ ਰਹਿੰਦੇ ਉੱਥੋਂ ਲੇਕਿਨ ਉਹਨਾਂ ਲੋਕਾਂ ਨੂੰ ਉਹਨਾਂ ਨੇ ਖਰਾਬ ਹੋਣ ਤੋਂ ਬਚਾਇਆ ਤੇ ਜਿਹੜਾ ਕੰਮ ਉਹਨਾਂ ਦੇ ਵੱਸ ਦਾ ਰੋਗ ਨਹੀਂ ਸੀ ਉਹ ਕਹਿ ਦਿੰਦੇ ਸੀ ਕਿ ਆਹ ਭਾਈ ਮੇਰੇ ਵੱਸ ਦਾ ਰੋਗ ਦੀ ਇਹਨੂੰ ਆਪਾਂ ਨੂੰ ਪ੍ਰੋਸੈਸ ਚ ਪਾਉਣਾ ਪੈਣਾ ਕਰਵਾ ਲਵਾਂਗੇ ਲੇਕਿਨ ਹੁਣ ਤੇ ਪ੍ਰੋਸੈਸ ਕੋਈ ਨੀ ਕੋਈ ਫਾਈਲ ਨੀ ਕਿਹਦੇ ਹੱਥ ਸੀ ਕਿਹਦੀ ਫਾਈਲ ਦੇਖੀ ਇਹਦੀ ਹੁੰਦੀ ਵੀ ਆਹ ਦੇਖੋ ਜੀ ਜਿਹੜਾ ਗਵਰਨਰ ਦਾ ਜਿਹੜਾ ਸੀ ਭਾਸ਼ਣ ਸੀ ਉਹ ਪਾੜ ਕੇ ਸੀ ਗਵਰਨਰ ਦੇ ਮੂੰਹ ਤੇ ਮਾਰਿਆ ਦੱਸ ਉਹ ਥੋੜਾ ਹੁੰਦਾ ਹੀ ਨੀ ਉਹ ਤਾਂ ਇਹਦੇ ਵੱਧ ਕੁਛ ਨੀ ਕੀਤਾ ਜਾਂ ਤੇ ਬਹਿ ਕੇ ਉੱਥੇ ਡਿਸਕਸ ਕਰੋ ਜਾਂ ਤੁਸੀਂ ਜਾ ਕੇ ਕਿਸੇ ਦਾ ਇਲਜ਼ਾਮ ਲਾਉਂਦੇ ਹੋ ਜੇ ਤੁਹਾਨੂੰ ਇੰਨੀ ਗੱਲ ਕਹਿਤੀ ਤੁਸੀਂ ਇੰਨੀ ਗੱਲ ਕਹੀ ਮਜੀਠੀਏ ਦੇ ਇੰਨੀ ਪਹਿਲੀ ਗੱਲ ਤੇ ਆ ਕਿ ਇਹਨਾਂ ਦਾ ਮਜੀਠ ਹਾਊਸ ਦੇ ਵਿੱਚ ਇਹਨਾਂ ਦਾ ਲੀਡਰ ਹੈਗਾ ਵਾ ਸ਼ਰਨਜੀਤ ਢਿੱਲੋਂ ਉਹ ਤਾਂ ਕਦੇ ਨਾ ਸੁਣਿਆ ਤੁਸੀਂ ਨਾ ਗੱਲ ਇਹ ਆ ਕਿ ਜਦੋਂ ਵੀ ਤੁਸੀਂ ਕੋਈ ਆਪਣਾ ਪੱਖ ਪੇਸ਼ ਕਰਨਾ ਸ਼ਰਨਜੀਤ ਢਿੱਲੋਂ ਦੱਸੋ ਉਹ ਪੱਖ ਪੇਸ਼ ਕਰੇ ਜੀ ਮੈਂ ਲੀਡਰ ਮੈਂ ਪੱਖ ਪੇਸ਼ ਕਰ ਰਿਹਾ ਉਹ ਤੇ ਲੱਭਦੇ ਨੀ ਕਿਤੇ ਜੇ ਲੱਭਣਾ ਨੀ ਉਹਨੂੰ ਬਣਾਉਣ ਦੀ ਲੋੜ ਸੀ ਉਹਦੇ ਵਿੱਚ ਨੀ ਬਣਾ ਦਿੰਦੇ ਹੁਣ ਮਜੀਠੀਏ ਨੇ ਕੀ ਕਿਹਾ ਵੀ ਜਿਹੜੇ ਦੋ ਪਿਓ ਪੁੱਤਾਂ ਨੇ ਸੁਸਾਈਡ ਕੀਤੀ ਉਹ ਸਹਿਕਾਰਤਾ ਮੰਤਰੀ ਜੀ ਜ਼ਿੰਮੇਵਾਰ ਆ ਵੀ ਇਹਨੇ ਉਹਨਾਂ ਦੇ ਕਰਜ਼ੇ ਮਾਫ਼ ਨਹੀਂ ਕੀਤੇ ਜਿਹਦੇ ਕਰਕੇ ਉਹਨੇ ਸੁਸਾਈਡ ਕੀਤੀ ਦੂਜੇ ਪਾਸੇ ਉਹਨਾਂ ਨੇ ਪ੍ਰਧਾਨ ਮੰਤਰੀ ਦਾ ਨਾਂ ਲਿਖਿਆ ਵਿੱਚ ਇਸ ਕਰਕੇ ਇਹਨਾਂ ਦੇ ਮੁਕੱਦਮਾ ਦਰਜ ਹੋਣਾ ਚਾਹੀਦਾ ਉਹਦਾ ਵਿਰੋਧ ਕੀਤਾ ਹਰਮਿੰਦਰ ਗਿੱਲ ਨੇ ਉੱਠ ਕੇ ਕਹਿੰਦਾ ਬਜਾ ਬਜਾ ਤੂੰ ਤੈਨੂੰ ਜਾਣਦਾ ਮੈਂ ਤੂੰ ਤੇ ਤੁਹਾਡੀ ਉਹਦੇ ਫਾਦਰ ਦਾ ਕਾਤਲ ਆ ਤੂੰ ਮਤਲਬ ਕਹਿਣ ਤੋਂ ਭਾਵ ਵੀ ਜੇ ਉਹਨੇ ਵਿਰੋਧ ਕੀਤਾ ਤਾਂ ਜਿੱਥੇ ਵੀ ਉਹਨੇ ਕਿਹਾ ਵੀ ਇਹ ਗੱਲ ਨਹੀਂ ਬਣਦੀ ਇਹ ਮਰਿਆਦਾ ਦੇ ਉਲਟ ਹੈ ਕਾਨੂੰਨ ਦੇ ਮੁਤਾਬਕ ਨਹੀਂ ਬਣਦੀ ਇਹ ਜਾਂਚ ਦਾ ਵਿਸ਼ਾ ਤੂੰ ਉਹਦਾ ਜਵਾਬ ਦੇ ਇਹ ਗੱਲ ਕਹਿਣੀ ਵੀ ਤੂੰ ਕਾਤਲ ਆ ਜੀ ਫਲਾਣਾ ਵਾ ਜੇ ਢੀਂਗਣਾ ਵਾ ਜੇ ਔਂਕੜਾ ਕੇ ਨਾ ਜੀ ਉਹਨੇ ਫਿਰ ਵੀ ਕਿਹਾ ਵੀ ਸੱਚ ਭਿੰਡਰਾਂ ਵਾਲੇ ਨਾਲ ਰਿਹਾ ਇਹ ਕਿਵੇਂ ਕਿਵੇਂ ਹੋ ਸਕਦਾ ਉਹ ਨਾ ਜੀ ਮੇਰੀ 7 ਸਾਲ ਦੀ ਸੱਚ ਕਹਿ ਦਿਆ 5 ਸਾਲ ਮੈਂ ਜੋਧਪੁਰ ਗੱਡੀ ਆਪਣੇ ਜੋਧਪੁਰ ਜੇਲ੍ਹ ਕੱਢੀ ਦੋ ਨੌਕਰੀ ਕੱਢੀ 7 ਸਾਲ ਜੇਲ੍ਹ ਕੱਢੀ ਮੈਂ ਤੇ ਉਹ ਕਹਿੰਦਾ ਜੀ ਇੰਦਰਾ ਗਾਂਧੀ ਜੀ ਪਾਰਟੀ ਚ ਇਹਨਾਂ ਦਾ ਕੰਮ ਕੀ ਜੀ ਇਹਨਾਂ ਲੋਕਾਂ ਦਾ ਇਹ ਗੱਲਾਂ ਕਰਨ ਵਾਲੇ ਨੀ ਗੱਲ ਇਹ ਕਰਨ ਵਾਲੀ ਤੁਸੀਂ ਮੁੱਦੇ ਦੀ ਗੱਲ ਕਰੋ ਵੀ ਤੁਹਾਡੇ ਹਲਕੇ ਦੇ ਤੁਸੀਂ ਮਾਝੇ ਦੇ ਜਰਨੈਲ ਖੋਨੇ ਤੁਹਾਡੀ ਪਾਰਟੀ ਦੇ ਮੁੱਦੇ ਕੀ ਆ ਕਿੱਥੇ ਕਿੱਥੇ ਡਿਵੈਲਪਮੈਂਟ ਦਾ ਕੰਮ ਹੋਇਆ ਕਿੱਥੇ ਕਿੱਥੇ ਨਹੀਂ ਹੋਇਆ ਜੇ ਨਹੀਂ ਹੈ ਤੇ ਘੇਰੋ ਸਰਕਾਰ ਨੂੰ ਇਸ ਗੱਲ ਦੇ ਵਿੱਚ ਆਮ ਆਦਮੀ ਪਾਰਟੀ ਵਾਲੇ ਨੰਬਰ ਲੈ ਗਏ ਰੂਬੀ ਜਿਹੜੀ ਸਾਡੀ ਇੱਥੋਂ ਬਠਿੰਡੇ ਦੇ ਦਿਹਾਤੀ ਤੋਂ ਉਹਨੇ ਬੜੇ ਕਾਫੀ ਮੁੱਦੇ ਚੁੱਕੇ ਆ ਕਿ ਬਠਿੰਡੇ ਮੇਰੇ ਇਲਾਕੇ ਦੀਆਂ ਸੜਕਾਂ ਜਵਾਬ ਤਾਂ ਨਹੀਂ ਨਾ ਦਿੰਦਾ ਕੋਈ ਚੁੱਕੇ ਉਹਨੇ ਠੀਕ ਮੁੱਦੇ ਚੁੱਕੇ ਕੋਈ ਸ਼ੱਕ ਵਾਲੀ ਗੱਲ ਨੀ ਮੁੱਦੇ ਰੂਬੀ ਨੇ ਚੁੱਕੇ ਆ ਚੁੱਕਣੇ ਚਾਹੀਦੇ ਵੀ ਆ ਸਰਕਾਰ ਨੂੰ ਲਾਜਵਾਬ ਕਰਨ ਚਾਹੀਦਾ ਅਗਲੇ ਦਿਨ ਅਖਬਾਰਾਂ ਚ ਆਵੇ ਲੋਕ ਫੈਸਲਾ ਕਰਨ ਵੀ ਇਹ ਲੋਕ ਰਾਜ ਕਰਨ ਸੱਤਾ ਕਰਨ ਰਾਜ ਰਹਿੰਦੇ ਸੱਤਾ ਲੈਣ ਦੇ ਜਿਹੜੇ ਆ ਉਹ ਕਾਬਲ ਹੈਗੇ ਕਿ ਨਹੀਂ ਹੈਗੇ ਜਿਹੜੀਆਂ ਤੁਸੀਂ ਇਹ ਗੱਲ ਕਰਦੇ ਇਹ ਕਰਦੇ ਉਹ ਕਹਿੰਦਾ ਜੀ ਵੇਖ ਤੇਰਾ ਤਾਂ ਦੱਪੜ ਦਾਦਾ ਜਿਹੜਾ ਸੀ ਉਹ ਮੰਦ ਨਰੈਣੂ ਦਾ ਜਿਹੜਾ ਸਾਥੀ ਸੀ ਉਹ ਕਿਹਨੂੰ ਨੀ ਪਤਾ ਇਹ ਦੱਸਣੀਆਂ ਗੱਲਾਂ ਕੋਈ ਲਛਮਣ ਸਿੰਘ ਧਾਰੋਵਾਲੀ ਵਰਗੀਆਂ ਨੇ ਕੁਰਬਾਨੀਆਂ ਕੀਤੀਆਂ ਤੋਂ ਜਿਹੜਾ ਸੱਕ ਜਿਹੜਾ ਸੀ ਉਹ ਲੜਾਈ ਜਿੱਤੀ ਗਈ ਭਾਵੇਂ 120-125 ਸਾਡੇ ਬੰਦੇ ਉੱਥੇ ਸ਼ਹੀਦ ਹੋ ਗਏ ਸਭ ਕੁਛ ਹੋ ਗਿਆ ਉਦੋਂ ਕਿਹਾ ਜੀ ਅਸੀਂ ਵੇਖੋ ਜੀ ਮਹਾਤਮਾ ਗਾਂਧੀ ਨੇ ਵਧਾਈ ਦਿੱਤੀ ਵੀ ਤੁਸੀਂ ਵਧੀਆ ਕੀਤਾ ਜੀ ਲੇਕਿਨ ਮਹੰਤ ਰੰਗ ਨੂੰ ਸਾਥ ਦਿੱਤਾ ਮਹੰਤ ਨਰੈਣੀ ਨੂੰ 1947 ਦੇ ਵਿੱਚ 2 ਮਰੱਬੇ ਜ਼ਮੀਨ ਜਿਹੜੀ ਪੰਡਿਤ ਜਵਾਹਰ ਲਾਲ ਨਹਿਰੂ ਨੇ ਕਿਉਂ ਦਿੱਤੀ ਯੂਪੀ ਦੇ ਵਿੱਚ ਵੇਖਣ ਦੇ ਸਮਝਣ ਵਾਲੀ ਗੱਲ ਹੈ ਜਦੋਂ ਸਿੱਖਾਂ ਦਾ ਕਾਤਲ ਸੀ ਉਹਨੂੰ ਸਮੇਤ ਵੇਖਿਆ 20 ਬੰਦਿਆਂ ਨੂੰ ਕਿੰਨਿਆਂ ਬੰਦਿਆਂ ਨੂੰ ਬਕਾਇਆ ਤੌਰ ਤੇ ਕੁਛ ਨੂੰ ਕਾਲੇ ਪਾਣੀ ਦੀ ਸਜ਼ਾ ਹੋਈ ਸੀ ਕੁਛ ਨੂੰ 7 ਬੰਦਿਆਂ ਨੂੰ ਫਾਂਸੀ ਹੋਈ ਸੀ ਜਿਹ ਚ ਮਹੰਤ ਵੀ ਸ਼ਾਮਿਲ ਸੀਗਾ ਜੀ ਇਹਨਾਂ ਲੋਕਾਂ ਨੇ ਕਹਿ ਕੇ ਮੁੜ ਕੇ ਹਾਈ ਕੋਰਟ ਤੋਂ ਉਹਨੂੰ ਬਰੀ ਕਰਵਾਇਆ ਜੀ ਸਿੱਖਾਂ ਦੇ ਕਾਤਲ ਦੇ ਤੁਸੀਂ ਹਮਦਰਦ ਕਿਹਨੂੰ ਨੇ ਪਤਾ ਵੀ ਜਿਹੜਾ ਸੁੰਦਰ ਸਿੰਘ ਮਜੀਠੀਆ ਜੀ ਵਾਕਿਆ ਉਹ ਸਰਕਾਰੀਆ ਸੀਗੇ ਸਰ ਦਾ ਖਿਤਾਬ ਮਿਲਿਆ ਸੀ ਉਹਨੂੰ ਗਿਰਜਾ ਕੋਲੋਂ ਇਹ ਗੱਲਾਂ ਤਾਂ ਸਾਰੀ ਦੁਨੀਆਂ ਨੂੰ ਪਤਾ ਉਹਨੂੰ ਨਾ ਚੜੋ ਜਿਹੜੀ ਗੱਲ ਕਰਨ ਵਾਲੀ ਹੈ ਡਿਵੈਲਪਮੈਂਟ ਦੀ ਕਰਨ ਵਾਲੀ ਹੈ ਸੂਬੇ ਨੂੰ ਕਿਵੇਂ ਲਾ ਕੇ ਗਾਂਹ ਲੈ ਕੇ ਜਾਣਾ ਵਾ ਸੂਬੇ ਦੀ ਕਿਵੇਂ ਵਿਕਾਸ ਕਰਨਾ ਉਹ ਗੱਲ ਕਿਹੜੀ ਕਰਨੀ ਹੈ ਤੁਸੀਂ ਜੀ ਜੀ ਤੇ ਹੁਣ ਗੱਲ ਕਰੀਏ ਤਾਂ ਸ਼੍ਰੋਮਣੀ ਕਮੇਟੀ ਦਾ ਵੀ ਕਹਿੰਦੇ ਬਜਟ ਇਜਲਾਸ ਆਉਣ ਵਾਲਾ ਪਰ ਉਸ ਤੋਂ ਪਹਿਲਾਂ ਗੱਲ ਆਪਾਂ ਵਿਧਾਨ ਸਭਾ ਦੇ ਅੰਦਰ ਦੀ ਗੱਲ ਕਰ ਲਈਏ ਵਿਕਰਮਜੀਤ ਮਜੀਠੀਆ ਨੇ ਸਿਹਤ ਮੰਤਰੀ ਤੋਂ ਇੱਕ ਸਵਾਲ ਕੀਤਾ ਬਿਲਕੁਲ ਸਹੀ ਸਵਾਲ ਹੈ ਜੀ ਉਹਨੇ ਕਿਹਾ ਜੀ ਤੁਹਾਨੂੰ ਮਹਾਰਾਜ ਜੀ ਕੋਰੋਨਾ ਹੋਇਆ ਸੀ ਤੁਸੀਂ ਇਹ ਦੱਸੋ ਇਲਾਜ ਕਿੱਥੋਂ ਕਰਾਇਆ ਸੀ ਹਾਂ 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 ਸਿਆਣੀ ਗੱਲ ਹੈ
ਤੁਹਾਨੂੰ ਪਤਾ ਹੋਏਗਾ ਜਦੋਂ ਪਿਛਲੇ ਵਾਰੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਉਹਦੇ ਵਿੱਚ ਸਿਹਤ ਮੰਤਰੀ ਕੌਣ ਹੁੰਦੇ ਸੀ? ਸਰਦੂਲ ਸਿੰਘ ਬਡਾਲਾ, ਸਾਡੇ ਅੰਮ੍ਰਿਤਸਰ ਜ਼ਿਲ੍ਹੇ ਦੇ ਸੀ। ਉਹਨਾਂ ਦੀ ਗੱਡੀ ਦਾ ਐਕਸੀਡੈਂਟ ਹੋ ਗਿਆ ਸੀ ਤੇ ਬਾਂਹ ਟੁੱਟ ਗਈ ਸੀ। ਉਹ ਵੀ ਪ੍ਰਾਈਵੇਟ ਹੌਸਪੀਟਲ ਇਲਾਜ ਕਰਾਉਣ ਗਏ ਸੀ, ਬੜਾ ਰੌਲਾ ਪਿਆ ਸੀ ਤੇ ਮੁੜ ਕੇ ਉਹਨਾਂ ਨੂੰ ਅੰਮ੍ਰਿਤਸਰ ਦੇ ਗੁਰੂ ਨਾਨਕ ਹੌਸਪੀਟਲ ਲਾ ਕੇ ਸਪੈਸ਼ਲ ਕਮਰਾ ਦੇ ਕੇ ਦਾਖਲ ਕੀਤਾ ਗਿਆ ਸੀ। ਮਜੀਠੀਆ ਤਰਕ ਬਿਲਕੁਲ ਠੀਕ ਆ ਕਿ ਜੇ ਤੁਹਾਨੂੰ ਆਪਣੇ ਡਾਕਟਰਾਂ ਤੇ ਵਿਸ਼ਵਾਸ ਨਹੀਂ, ਉਹ ਸਹੀ ਕੰਮ ਨਹੀਂ ਕਰਦੇ ਤੇ ਹੌਸਪੀਟਲ ਕਿਉਂ ਨੀ ਬੰਦ ਕਰਦੇ? ਕਿਉਂ ਖਰਚੇ ਪਾਉਂਦੇ ਹੋ ਤੁਸੀਂ ਫਿਰ? ਪਰ ਮਜੀਠੀਆ ਨੂੰ ਇਹ ਵੀ ਜਾਂਚ ਰੱਖਣਾ ਚਾਹੀਦਾ ਕਿ ਉਹਦੇ ਰਿਸ਼ਤੇਦਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਇਲਾਜ ਇੱਥੇ ਨਹੀਂ ਕਰਾਉਂਦੇ, ਉਹ ਜਾ ਕੇ ਅਮਰੀਕਾ ਚ ਕਰਾਉਂਦੇ ਆ ਤੇ ਬੋਝ ਸਰਕਾਰੀ ਖਾਤੇ ਤੇ ਪੈਂਦਾ ਵਾ। ਉਹਨਾਂ ਸੁਖਬੀਰ ਸਿੰਘ ਬਾਦਲ ਦੀ ਮਾਤਾ ਜੋ ਬਿਮਾਰ ਸੀ, ਉਹਨੇ ਜਾ ਕੇ ਵਿਦੇਸ਼ਾਂ ਨੂੰ ਇਲਾਜ ਕਰਾਇਆ ਸੀ, ਕਿਤੇ ਡਾਕਟਰ ਨਹੀਂ ਹੈਗੇ ਜੀ? ਉਹ ਵੀ ਯਾਦ ਰੱਖਣਾ ਚਾਹੀਦਾ ਉਹਨੂੰ। ਉਦੋਂ ਇਹਨਾਂ ਨੇ ਜਿੰਨੇ ਵੀ ਇਲਾਜ ਕਰਾਇਆ ਸਾਰੇ ਇਸੇ ਤਰ੍ਹਾਂ ਹੀ ਕਰਾਏ ਆ, ਪ੍ਰਾਈਵੇਟਾਂ ਤੋਂ ਕਰਾਏ ਜਾ ਕੇ। ਤੁਸੀਂ ਆਛੂ ਤੇ ਕਰਦੇ ਹੋ ਤੇ ਆਪਣੀ ਕਿਹੜੀ ਸਿਰ ਸੁੱਟਾ ਫੇਰ ਲਓ, ਤੁਸੀਂ ਕੀ ਕਰਦੇ ਨੇ? ਲੇਕਿਨ ਉਹਦਾ ਤਰਕ ਬਿਲਕੁਲ ਠੀਕ ਆ ਜੀ, ਸਿਹਤ ਮੰਤਰੀ ਨੂੰ ਜੇ ਆਪਣੇ ਮਹਿਕਮੇ ਦੇ ਡਾਕਟਰਾਂ ਤੇ ਵਿਸ਼ਵਾਸ ਨਹੀਂ ਤੇ ਆਪ ਬਾਹਰੋਂ ਇਲਾਜ ਕਰਾਉਂਦਾ ਵਾ ਕਰੋਨਾ ਦਾ ਜੀ, ਤੇ ਫਿਰ ਸਿਹਤ ਮੰਤਰੀ ਨੂੰ ਤਸਤੀਫਾ ਦੇ ਕੇ ਕੰਮ ਚਲਾ ਜਾਏਗਾ ਜੀ ਵੀ ਮੇਰੇ ਕੋਲ ਇੱਕ ਮਹਿਕਮਾ ਨਹੀਂ ਚੱਲਦਾ। ਅੱਜ ਤੱਕ ਇੱਕੋ ਮੰਤਰੀ ਹੋਇਆ ਜੀ, ਇੱਕੋ ਮੰਤਰੀ ਜਿਹਨੇ ਅਸਤੀਫਾ ਦਿੱਤਾ। ਲਾਲ ਬਹਾਦਰ ਸ਼ਾਸਤਰੀ ਜਦੋਂ ਰੇਲਵੇ ਮੰਤਰੀ ਸੀ ਤੇ ਇੱਕ ਐਕਸੀਡੈਂਟ ਹੋ ਗਿਆ, ਉਹਨੇ ਉਸੇ ਵੇਲੇ ਰਿਜ਼ਾਈਨ ਕਰਤਾ। ਉਹ ਪੰਡਿਤ ਜਵਾਹਰ ਲਾਲ ਨਹਿਰੂ, ਤੇਰਾ ਕੀ ਕਸੂਰ ਆ? ਜਾਂਚ ਹੋ ਲੈਂਦੇ ਕੋਈ ਕਹਿੰਦਾ ਨਾ ਹੋਇਆ, ਮੇਰੀ ਟਨਿਓਰ ਤੇ ਮੈਂ ਮੰਤਰੀ ਹਾਂ, ਜ਼ਿੰਮੇਵਾਰੀ ਮੇਰੀ ਬਣਦੀ, ਮੇਰਾ ਤੁਸੀਂ ਰਿਜ਼ਾਈਨ ਲਓ, ਮੈਂ ਚੱਲਿਆ ਘਰ ਨੂੰ। ਇਹੋ ਜਿਹੇ ਦੇਸ਼ ਭਗਤ ਹੁੰਦੇ ਆ ਜਿਹਨਾਂ ਆਪਣੇ ਘਰ ਦਾ ਕੁਛ ਨੀ ਮਿਲਿਆ, ਜੋ ਕੀਤਾ ਦੇਸ਼ ਦਾ ਕੀਤਾ। ਇੱਥੇ ਘਰ ਦਾ ਪਹਿਲਾਂ ਬਣਾਉਂਦੇ, ਦੇਸ਼ ਨੂੰ ਦੇਸ਼ ਭਵਿੱਖ ਸਿੱਖੂ। ਇਸ ਕਰਕੇ ਮਜੀਠੀ ਦਾ ਤਰਕ ਬਿਲਕੁਲ ਠੀਕ, ਆਪਾਂ ਪੂਰੀ ਤਰ੍ਹਾਂ ਸਹਿਮਤ ਨਾਲ। ਲੇਕਿਨ ਆਪਣੀ ਜਿਹੜੀ ਥੱਲੇ ਸੋਟਾ ਜ਼ਰੂਰ ਫੇਰੇ ਵੀ ਕਿੱਥੇ ਖੜੇ ਨੇ, ਉਹਨਾਂ ਦੇ ਟਾਈਮ ਤੇ ਕਿੰਨੇ ਕਿੰਨੇ ਇਲਾਜ ਜਿਹੜੇ ਸੀ ਉਹ ਸਰਕਾਰੀ ਪ੍ਰਾਈਵੇਟ ਕਰਾਏ ਸੀ, ਕਿੰਨੇ ਕਿੰਨੇ ਬਿੱਲ ਬਣੇ ਸੀ ਉਹਨਾਂ ਦੇ ਜਿਹੜੇ ਸਰਕਾਰ ਨੇ ਦਾਖਲ ਕੀਤੇ। ਸੋ ਹੁਣ ਆਪਾਂ ਆਈਏ ਜੀ ਥੋੜੇ ਜੇ ਸ਼੍ਰੋਮਣੀ ਕਮੇਟੀ ਵੱਲ। ਅੱਜ ਤਸਵੀਰਾਂ ਆ ਰਹੀਆਂ ਨੇ, ਬੀਬੀ ਨੇ ਕਈਆਂ ਨਾਲ ਮੁਲਾਕਾਤਾਂ ਕੀਤੀਆਂ ਨੇ ਪ੍ਰਧਾਨ ਸਾਹਿਬ ਨੇ, ਅਤੇ ਕੀ ਆ ਜੀ ਬਜਟ ਇਜਲਾਸ ਦੇ ਵਿੱਚ ਉਹਨਾਂ ਵੱਲੋਂ ਕਹਿੰਦੇ 30 ਮਾਰਚ ਨੂੰ ਕਹਿੰਦੇ ਹੋਣਾ, ਕੀ ਕੁਛ ਖਾਸ ਹੋ ਸਕਦਾ? ਖਾਸ ਖੂਸ ਦੇ ਵਿੱਚ ਕੁਛ ਨਹੀਂ ਹੁੰਦਾ ਜੀ, ਧਰਮ ਪ੍ਰਚਾਰ ਵਾਸਤੇ ਵੱਡਾ ਫੰਡ ਰੱਖ ਕੇ ਮੁੜ ਕੇ ਇਹ ਆਪਣੀ ਮਨ ਮਰਜ਼ੀ ਦਾ ਵਰਤਦੇ ਹੋ, ਜਿਹੜੇ ਪਾਸੇ ਮਰਜ਼ੀ ਟ੍ਰਾਂਸਫਰ ਕਰ ਦਿਓ ਜੀ। ਮੱਕੜ ਸਾਹਿਬ ਦੇ ਟਾਈਮ ਦੇ ਉੱਤੇ ਉਹ ਜਿਹੜੇ ਫੰਡ ਆ ਉਹਨਾਂ ਦੇ ਨਿੱਜੀ ਕੰਮਾਂ ਵਾਸਤੇ ਵੀ ਟ੍ਰਾਂਸਫਰ ਹੈ, ਜਦੋਂ ਕਿ ਧਰਮ ਪ੍ਰਚਾਰ ਦੇ ਫੰਡ ਤੁਸੀਂ ਕਿਤੇ ਵੀ ਟ੍ਰਾਂਸਫਰ ਨਹੀਂ ਕਰ ਸਕਦੇ ਜੀ। ਅਗਲੀ ਗੱਲ, 31 ਮਾਰਚ ਤੋਂ ਪਹਿਲਾਂ ਪਹਿਲਾਂ ਸ਼੍ਰੋਮਣੀ ਕਮੇਟੀ ਦਾ ਬਜਟ ਪਾਸ ਹੋਣਾ ਬਹੁਤ ਜ਼ਰੂਰੀ ਹੁੰਦਾ ਜੀ। ਤੁਹਾਨੂੰ ਪਤਾ ਹੋਏਗਾ ਵੀ 2020 ਦੇ ਵਿੱਚ ਕੋਰੋਨਾ ਦੇ ਕਰਕੇ ਬਜਟ ਪਾਸ ਨਹੀਂ ਹੋਇਆ ਸੀਗਾ, ਤੇ ਜਿਹੜੀ ਐਗਜੈਕਟਿਵ ਦੀ ਮੀਟਿੰਗ ਹੁੰਦੀ ਸੀ ਪ੍ਰਵਾਨਗੀ ਦੀ ਆਸ ਤੇ ਹਰ 2 ਮਹੀਨੇ 3 ਮਹੀਨੇ ਬਜਟ ਪਾਸ ਕਰ ਦਿੰਦੀ ਸੀ ਜੀ। ਲੇਕਿਨ ਬਜਟ ਪਾਸ ਕਰਨਾ ਬਹੁਤ ਜ਼ਰੂਰੀ ਸੀਗਾ। 28 ਸਤੰਬਰ 2020 ਨੂੰ ਜਿਹੜਾ 31 ਮਾਰਚ ਤੋਂ ਪਹਿਲਾਂ ਪਾਸ ਹੋ ਜਾਂਦਾ, ਉਹ 28 ਸਤੰਬਰ 2020 ਨੂੰ ਜਾ ਕੇ ਬਜਟ ਪਾਸ ਕੀਤਾ ਸੀ, 300 ਕਰੋੜ ਘਾਟੇ ਦਾ ਬਜਟ ਜੀ। ਘਾਟਾ ਕਿਉਂ ਪਿਆ ਸੀ ਪਿਛਲੇ ਸਾਲ ਨਾਲੋਂ? ਵੀ ਸਾਰਾ ਸਾਲ ਤੇ ਸੰਗਤ ਹੀ ਨਹੀਂ ਆਈ ਤੇ ਸੰਗਤਾਂ ਨੇ ਪੈਸੇ ਦੇਣੇ ਸੀ ਜੀ, ਔਰ ਚੀਕਾਂ ਮਾਰਦੇ ਰਹੇ, ਇਹ ਆਪਣੇ ਬਿਆਨ ਦਿੰਦੇ ਰਹੇ, ਟੀਵੀ ਤੇ ਬਹਿ ਕੇ ਕਹਿੰਦੇ ਰਹੇ, ਸੰਗਤਾਂ ਨੂੰ ਅਪੀਲਾਂ ਕਰਦੇ ਰਹੇ, ਮਾਇਆ ਭੇਜੋ ਜੀ, ਮਾਇਆ ਭੇਜੋ ਜੀ। ਇਹਨਾਂ ਨੇ ਸ਼ੁਰੂਆਤ ਕੀਤੀ ਆਪਣੇ ਹੈੱਡ ਗ੍ਰੰਥੀ ਦਰਬਾਰ ਸਾਹਿਬ ਕੋਲੋਂ 30,000 ਲੈ ਕੇ 31,000 ਚੈੱਕ ਜਦੋਂ ਘੱਲਿਆ ਵੀ ਹੈੱਡ ਗ੍ਰੰਥੀ ਸਾਹਿਬ ਦਿੰਦੇ ਤੁਸੀਂ ਵੀ ਦਿਓ ਜੀ, ਮੁੜ ਕੇ ਬਾਕੀ ਗ੍ਰੰਥੀਆਂ ਕੋਲੋਂ ਉਹਨਾਂ ਦੀ ਸਮਰੱਥਾ ਮੁਤਾਬਕ ਲਿਆ ਜੀ, ਫਿਰ ਲੋਕਾਂ ਕੋਲ ਲਿਆ, ਫਿਰ ਵਿਦੇਸ਼ਾਂ ਦੀ ਅਪੀਲਾਂ ਕੀਤੀਆਂ, ਲੋਕਾਂ ਦੇ ਫੰਡ ਆਪਣੀ ਸਮਰੱਥਾ ਮੁਤਾਬਕ ਭੇਜੇ ਇਹਨਾਂ ਨੂੰ। ਚਲੋ ਉਹ ਤੇ ਲੋਕ ਸ਼ਰਧਾ ਦਾ ਪੈਸੇ ਦਿੰਦੇ ਆ, ਦੇਈ ਜਾਣ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਚਾਹੀਦਾ। ਲੇਕਿਨ ਐਲਕੀ ਵੀ ਉਮੀਦ ਆ ਵੀ ਇਹਨਾਂ ਦਾ ਬਜਟ ਜਿਹੜਾ ਘਾਟੇ ਵਾਲੇ ਪੇਸ਼ ਹੋਏਗਾ ਜੀ,
क्योंकि हाल की कड़ी भी वह पहला वाली गल नहीं बनी जो 300 करोड़ का घाटा सी वह पूरा करना जरा एकदम जरा छाल मार के पर करना बड़ा औखा वा जी। हुण बीबी जगीर कौर क्यों कहती है, बीबी जगीर कौर ने यह ऐलान किया भी जेडे सिंघू बारे बॉर्डर से बैठे उन्होंने किसी किसी की तकलीफ नहीं हो दी जाएगी, उन्होंने वास्ते उत्थे टैंपरेरी शैड बनाए जाएंगे ते पखे लाए जाएंगे जी। बीबी जी जे इनी हिम्मत की थोड़ी जी हिम्मत होर कर दो भी तुसी उत्थे नाल एसी भी ला दो, पर एसी वो मैनेजर के कमरे ते बीबी के कमरे लग सकते लेकिन संगत के कमरे नहीं लग सकते। बिल्कुल बिल्कुल, अज की डेट के सारा गली शराद में तुसी कमरा लेना तुहानू 1100 रुपया बकरा तौर पर उसकी फीस देनी पेगी। मैं अज तो 40-50 साल पिछे पिछे चल जाना जी, तुसी दरबार से मत्था टेकन जांदे सी गुरु रामदास सरां दे विच तुहानू चादर भी मिलदी सी अंदर तख्त कुछ लगे हुंदे सी उत्ते जिहड़ी दरियां विछियां हुंदियां सी तुसी जाके सौ सकदे जी, फ्री सब कुछ मिलदा सी। लेकिन ज्यों ज्यों हाईटेक हुंदे गए इन्हां दे खर्चे वधदे गए, इन्हां दे फिर सरावां बणाईयां, सरावां दे विच इन्हां ने बैड लाते बड़े सोहणे लाते गद्दे लाते, कहता जी दा 500 रुपया किराया जी, एचएसी लाता जी का 800 रुपया किराया वा, एच कूलर लगा जी 600 रुपया किराया वा, मतलब लाइक दिस इन्होंने उन्होंने एक कमर्शियल अदारा बनाता। हुण बीबी ने इन्नी गल कही आ भी असीं 30 जिहड़े हैगे आ अपने दे नकली दे उत्थे सिंघू बार्डर दे उत्ते गर्मी आ रही ने उत्थे श्रोमणी कमेटी का लंगर तो चल ही रहा वा, नाल उत्थे असीं टैंपरेरी उह संगतां वास्ते जिहड़ा उह बनावांगे अपने शैड बनावांगे, चंगी गल असीं कहांगे जे चलो घट्टो घट तुसीं शैड बना दिओ गर्मी बड़ी पैंदी आ जे एसी। वैसे तां जी बिल्कुल जी, वैसे तां कोशिश इह करो एवें टीना टूना वाला काम ना कर ले कोई, मैं तां वैसे कहिंदा कि जे टप बन जाण ना टप सरकंडे वाले, उत्थे सरकंडा बहुत मिल जांदा यूपी तो बड़ा मिल जांदा, सस्ता भी पएगा, झुग्गियां टाइप बना लो उत्ते लम्मे शैड बना लो क्योंकि ठंडा रहेगा ठीक है जी, पासे तो लू नू भी क्योंकि गर्मी दिल्ली दे विच हुण इस वक्त शुरू हो गई है। मैं तो पट्टी साहब एवें अखा कंबाइना भी चलाइया ने, मैनू पता कि गुजरात तो शुरू करके किवें दिल्ली तो आके फिर मुड़ के पंजाब आउंदे सीगे, ते असीं उत्थों हिसाब ला लो कणक यूपी तो समझ लो भी अप्रैल दे वढ लैंदे सीगे असीं मार्च दे अखीर दे विच, ते फरवरी तां समझ लो भी गुजरात तो वढ लैंदे सी, हुण मध्य प्रदेश खाली होई जांदा उवें गर्मी उधर नूं वधदी आउंदी है, अपने तां जाके बाद च आउंदियां सी 15 दिन मगरों दिल्ली तो कंबाइना आउंदियां सी, इहदा मतलब गर्मी पूरी वध चुकी है, पर उत्थे इक्को ही तरीका जी भी जेकर सरकंडे दे टप पै जाण तां उहदे वर्गी रीस नहीं, तरपाला ने कम नहीं करना ठंड एवें तुहानूं कहीए। तुहाडी गल ठीक है जी, वैसे ते संघर्ष करन गए आपदे काले कानून वापस कराउन गए हैं, तो योधे तो हमेशा तुसी भी सियाणे हो, जिन्ना शरीर तपूगा उन्ने असीं तकड़े रहांगे, जे उत्थे जाके एसीआं च पैण लग पे फिर साडे काहदे संघर्ष जी, ਤੁਸੀਂ ਵੀ ਸਿਆਣੇ ਨਾਲੇ ਖਰਚਾ ਸੰਘਰਸ਼ ਦੇ ਵਿੱਚ ਤਾਂ ਇਹ ਪੈਸਾ ਪੈਸਾ ਬਚਾ ਕੇ ਚੱਲਣਾ ਪੈਂਦਾ ਜੀ। ਦਾਨੇ ਵਾਲੀਆ ਸਾਹਿਬ ਸਵੇਰੇ 7 ਵਜੇ ਤੋਂ ਲੈ ਕੇ ਤੇ ਦੁਪਹਿਰ ਦੇ 3 ਵਜੇ ਤੱਕ ਜਦੋਂ ਕਣਕ ਵੱਢੀ ਜੀ ਸੀ ਨਾ ਤੇ ਸਿਰ ਤੋਂ ਲੈ ਕੇ ਕੰਨਾਂ ਤੋਂ ਲੈ ਕੇ ਤੇ ਪੈਰਾਂ ਤੱਕ ਪਸੀਨਾ ਆਇਆ ਹੁੰਦਾ। ਪਿਛਹਿਰੇ ਵੀ ਭੱਜੇ ਹੁੰਦੇ ਸੀ ਜਾਂ ਗਲ 'ਚ ਟੁੱਟੀ ਜਿਹੀ ਕਮੀਜ਼ ਪਾਈ ਨਹੀਂ ਥੱਲੇ ਪਿੱਛਾ ਪਾਇਆ ਹੁੰਦਾ, ਮੁੜ ਕੇ ਉਹਨਾਂ ਨੂੰ ਬੰਨਣਾ ਬੰਨ ਕੇ ਮੁੜ ਕੇ ਖਲਵਾਲਾ ਲਾਉਣਾ ਫਿਰ ਉਹਨਾਂ ਨੂੰ ਇਕੱਠੇ ਕਰਨਾ ਬੜਾ ਕੁਛ ਕਰਨਾ ਪੈਂਦਾ ਸੀ ਜੀ। ਅੱਜ ਦਾ ਬੱਚਾ ਕੋਈ ਕਰ ਸਕਦਾ ਨਹੀਂ, ਪਰ ਗਰਮੀ ਤਾਂ ਉੱਥੇ ਦਿਖਾਉਣਾ ਤਾਂ ਪਊ ਨਾ, ਸਰਕਾਰ ਨੂੰ ਵੀ ਅਸੀਂ ਇੰਨੇ ਮਜ਼ਬੂਤ ਹੈ ਵੀ ਕੱਲ ਨੂੰ ਤੁਸੀਂ ਸਾਨੂੰ ਕੋਈ ਸਰਕਾਰ ਕਹਿੰਦੀ ਆ, ਸਰਕਾਰ ਸੀ ਗੱਲ ਤਾਂ ਰੋਂਦੀ ਆ ਵੀ ਐਸ਼ ਕਰਨ ਦੇ ਉੱਥੇ ਬੈਠੇ, ਹਾਂ ਬਿਲਕੁਲ ਉੱਥੇ ਨਾ ਸੰਘਰਸ਼ ਦਿਖਾਈਏ, ਹਾਂ ਸੰਘਰਸ਼ ਦਿਖਾਈਏ ਅਸੀਂ। ਅੱਜ ਜਿਹੜੇ ਸਾਡੇ ਮਾਨਯੋਗ ਟਕੈਰ ਸਾਹਿਬ ਆ ਉਹਨਾਂ ਨੇ ਐਲਾਨ ਕੀਤਾ ਵੀ ਇਸ ਮਹੀਨੇ ਦੇ ਵਿੱਚ ਤੁਹਾਨੂੰ ਬਹੁਤ ਸਾਰੇ ਜਿਹੜੇ ਸਾਡੇ ਯੂਪੀ ਦੇ ਸੰਸਦ ਮੈਂਬਰ ਨੇ ਬੀਜੇਪੀ ਦੇ ਉਹ ਬਾਗੀ ਹੋ ਕੇ ਸਾਡੇ ਨਾਲ ਮਿਲਣਗੇ। ਮੈਂ ਕਹਿੰਦਾ ਬਹੁਤ ਸਾਰੇ ਛੱਡੋ ਜੀ, ਜੇ 5-7 ਬੰਦੇ ਵੀ ਆ ਜਾਂਦੇ ਤੇ ਲੱਕ ਟੁੱਟ ਜਾਂਦਾ ਪਾਰਟੀ ਤੇ, ਮੈਂ ਕਹਾਂ ਜੀ ਇੱਕ ਨਾਲ ਹੀ ਹੋ ਜਾਂਦਾ, ਇੱਕ ਨੂੰ ਤੇ ਫਰਕ ਪੈ ਜਾਂਦਾ। ਹਾਂ ਅਜੇ ਤੇ ਬਲਰਾਜ ਕੁੰਡੂ ਦੇ ਨਾਲ ਜਿਹਦਾ ਛੱਡਿਆ ਸੀ ਅਜਾਦ ਵਿਧਾਇਕ ਸੀ ਹਰਿਆਣੇ ਦਾ, ਉਹਦੇ ਨਾਲ ਕੋਈ ਫਰਕ ਪੈਣ ਵਾਲਾ ਨਹੀਂ ਸੀਗਾ।
ਲੱਕ ਟੁੱਟ ਗਿਆ ਕਿੰਨੇ ਰੇਡ ਕਰਾਏ ਉਹਨੇ ਜਾਂ ਜੋ ਮਰਜ਼ੀ ਕਰਾ ਲਓ ਮੇਰੇ ਤੇ ਲਾਸ ਫਿਰ ਜੇ ਖਾ ਪੁੱਛਣ ਤਾਂ ਉਹਦੀ ਜਿਹੜੀ ਸਪੋਰਟ ਤੇ ਆ ਗਈ ਚੰਗਾ ਫਿਰ ਅਸੀਂ ਘਰਾਓ ਕਰਾਂਗੇ ਜਿਹੜੀ ਟੀਮ ਆਊਗੀ ਬਹੁਤ ਬੁਰੀ ਤਰ੍ਹਾਂ ਨਾਲ ਜੀ ਮਸਲੇ ਦਾ ਹੱਲ ਲੱਭਣ ਦੀ ਬਜਾਏ ਇਹ ਉੱਚੇ ਥਿਆਰਾਂ ਤੇ ਆ ਕੇ ਲੋਕਾਂ ਦਾ ਜਿਹੜਾ ਗੁੱਸਾ ਆਪਣੇ ਪ੍ਰਤੀ ਹੋਰ ਵਧਾ ਰਹੀ ਤੇ ਜੇ ਟਕੈਤ ਸਾਹਿਬ ਦੀ ਗੱਲ ਸਹੀ ਆ ਮੈਂ ਨਾ ਦੋ ਚਾਰ ਵਿਧਾਇਕ ਜੋ ਦੋ ਚਾਰ ਸੰਸਦ ਮੈਂਬਰ ਹੀ ਇੱਥੋਂ ਆਉਗੇ ਤੇ ਮੁੜ ਕੇ ਇੱਕ ਲੀਹ ਪੈ ਜਾਣੀ ਬਸ ਮੁੜ ਕੇ ਤੁਰਪਣਾ ਇੱਕ ਵਾਰੀ ਤਾਂ ਗੱਲ ਖੁੱਲਣ ਦੀ ਦੇਰ ਹੈ ਜੀ ਬਿਲਕੁਲ ਫਿਰ ਤਾਂ ਚੱਲ ਹੀ ਪੈਂਦਾ ਹੁਣ ਦੇਖੋ ਸੰਘਰਸ਼ ਆਪਣਾ ਕਿੱਥੋਂ ਕਿੱਥੋਂ ਤੱਕ ਪਹੁੰਚ ਗਿਆ ਜਿਹੜੇ ਕਹਿੰਦੇ ਸੀਗੇ ਕਿ 26 ਤੋਂ ਬਾਅਦ ਸੰਘਰਸ਼ ਤਾਰ ਪੀਡੋ ਹੋ ਗਿਆ ਜੀ ਬੜੇ ਲੋਕ ਮੁੜੇ ਆਏ ਜੀ ਆਏ ਹੋ ਗਿਆ ਜੀ ਆਏ ਹੋ ਗਿਆ ਮੈਂ ਕਹਿੰਦਾ ਸੰਘਰਸ਼ ਹੀ ਹੁਣ ਚੱਲਿਆ ਦੇਖੋ ਵੈਸਟ ਬੰਗਾਲ ਕਰਨਾਟਕਾ ਕਿੱਥੇ ਕਿੱਥੇ ਦੇਖੋ ਖਬਰਾਂ ਆ ਰਹੀਆਂ ਨੇ ਉੜੀਸਾ ਹੈ ਜੀ ਬਿਲਕੁਲ ਜੀ ਤੇ ਦੇਖੋ ਵੈਸਟ ਬੰਗਾਲ ਦੇ ਵਿੱਚ ਉਹਨਾਂ ਨੂੰ ਮੁੱਦਾ ਹੀ ਰੱਖਿਆ ਆਸਾਨੀ ਦਾ ਦੂਜੀ ਗੱਲ ਨੀ ਕਰਦੇ ਉਹ ਤੇ ਮੈਂ ਇੰਟਰਵਿਊ ਸੁਣਦਾ ਸੀ ਆਨਲਾਈਨ ਮੀਡੀਆ ਦੇ ਉੱਤੇ ਤੇ ਨੌਜਵਾਨ ਦੀ ਗੱਲ ਕਹੀ ਕਿ ਸਾਨੂੰ ਮਮਤਾ ਜੀ ਦੀ ਚਾਹੀਦੀ ਹੈ ਜੀ ਮਮਤਾ ਜੀ ਦੀ 76 ਸਾਲ ਦੀ ਉਮਰ ਦੇ ਵਿੱਚ ਅਜੇ ਸਲੀਪਰ ਪਾ ਕੇ ਲੋਕਾਂ ਦੇ ਘਰਾਂ ਵਿੱਚ 10-10 ਕਿਲੋਮੀਟਰ ਤੁਰ ਸਕਦੀ ਹੈ ਉਹਨੂੰ ਗਨਮੈਨ ਦੀ ਲੋੜ ਨੀ ਉਹ ਕੱਲੀ ਤੁਰ ਪੈਂਦੀ ਚਲੋ ਚੱਲੀ ਜੀ ਸੈਰ ਵੀ ਸਵੇਰੇ ਕਰਦੀ ਹੈ ਸਾਦਾ ਖਾਣਾ ਵੀ ਖਾਂਦੀ ਹੈ ਉਹ ਕਹਿੰਦੀ ਆ ਜਿਹੜੇ ਮੋਦੀ ਤੇ ਜੋਗੀ ਇੱਥੇ ਪ੍ਰਚਾਰ ਕਰਨ ਵਾਸਤੇ ਇਹਨਾਂ ਨੂੰ ਕੋਈ 1 ਕਿਲੋਮੀਟਰ ਜਾ ਕੇ ਫੋਨ ਸਨ ਬਿਨਾਂ ਗਨਮੈਨ ਤੋਂ ਜਾ ਕੇ ਵਿਖਾ ਦਲ ਜੀ ਪਤਾ ਲੱਗ ਜੂ ਕਿੰਨੇ ਕੁ ਬਹਾਦਰ ਹੈਗੇ ਇੱਥੇ ਉਹ ਮੁੱਦਾ ਹੀ ਲੈ ਕੇ ਤੁਰੇ ਵੀ ਜੇ ਕਿਸਾਨ ਮਰ ਗਿਆ ਤੇ ਸਭ ਕੁਛ ਹੀ ਮਰ ਗਿਆ ਹੁਣ ਮਮਤਾ ਜੀ ਦੀ ਉਹਨਾਂ ਨੇ ਜੋ ਗਿਆ ਉੱਥੇ ਹੁਣ ਕੀ ਕਹਿ ਸਕਦੇ ਜਿਹੜੀ ਉੱਥੇ ਜਿਹੜੀ ਜੋਗੀ ਦੀ ਹੋਈ ਆ ਸ਼ਿਕਾਇਤ ਉੱਤੇ ਰੈਲੀ ਉੱਥੇ ਹੂਟਿੰਗ ਵੀ ਹੋਈ ਹੈ ਦੱਸੋ ਕ੍ਰਾਈਮ ਰੇਟ ਜਿਹੜਾ ਵਾ ਉਹਨਾਂ ਕਿਹਾ ਜੀ 12% ਆ ਯੂਪੀ ਦੇ ਵਿੱਚ ਤੇ ਬੰਗਾਲ ਸਿਰਫ 5% ਆ ਜੀ ਤੁਸੀਂ ਕਿਹੜਾ ਰਾਮ ਰਾਜ ਸਮਝੋਗੇ ਯੂਪੀ ਦਾ ਦਿਓਗੇ ਕਿੱਥੋਂ ਦਾ ਦਿਓਗੇ ਉਹਨਾਂ ਦਾ ਵਿਰੋਧ ਵੀ ਆ ਉੱਥੇ ਜੀ ਉਹ ਉਹਨਾਂ ਦੇ ਸਟਾਰ ਪ੍ਰਚਾਰਕ ਨੇ ਅੱਜ ਕੱਲ ਜੀ ਯੋਗੀ ਸਾਹਿਬ ਉਹ ਤਾਂ ਹੈਗੇ ਨੇ ਪ੍ਰਧਾਨ ਮੰਤਰੀ ਬਣ ਗਿਆ ਉਦੋਂ ਤੁਹਾਡੇ ਦੇਸ਼ ਦੇ ਵਿੱਚ ਕੋਈ ਚੋਣ ਨੀ ਹੋਏਗੀ ਉਹ ਕਹਿੰਦੇ ਚੋਣ ਸਿਸਟਮ ਖਤਮ ਕਰ ਦੋ ਚਾਈਨਾ ਨੂੰ ਕੋਈ ਲੋੜ ਨੀ ਚੋਣ ਬਿਲਕੁਲ ਇਹ ਤਾਂ ਪਹਿਲਾਂ ਹੀ ਏਜੰਡਾ ਇਹਨਾਂ ਦਾ ਰੰਡਾ ਫਿਰ ਉਹਨਾਂ ਦਾ ਜਿਹੜਾ ਹੈਗਾ ਉਹ ਕਹਿੰਦੇ ਵੀ ਸੰਵਿਧਾਨ ਡਾਕਟਰ ਅੰਬੇਦਕਰ ਵਾਲਾ ਨਹੀਂ ਸੰਵਿਧਾਨ ਸਾਡੀ ਗੀਤਾ ਹੋਊਗੀ ਜੋ ਗੀਤਾ ਕਹਿੰਦੇ ਸੀ ਉਹ ਕਰਾਂਗੇ ਜੀ ਕਰਕੇ ਉਦੋਂ ਤਿਆਰ ਬਰ ਤਿਆਰ ਬੈਠੋ ਤੇ ਪ੍ਰਧਾਨ ਮੰਤਰੀ ਦਾ ਉਮੀਦਵਾਰ ਤੇ ਮੈਂ ਪ੍ਰਧਾਨ ਮੰਤਰੀ ਬਣਨਾ ਤੇ ਫਿਰ ਅਰਾਜਕਤਾ ਤੇ ਫੈਲੇਗੀ ਤੇ ਫਿਰ ਤੁਹਾਨੂੰ ਪਤਾ ਲੋਕ ਜਾਂ ਮਰਨਗੇ ਜੂ 2.5 ਲੱਖ ਸਿਸਟਮ ਹੋਏਗਾ ਬਿਲਕੁਲ ਬਿਲਕੁਲ ਜੀ ਤੇ ਹੁਣ ਆਪਾਂ ਅਗਲੀ ਖਲ ਦੇ ਉੱਤੇ ਚੱਲੀਏ ਥੋੜਾ ਜਿਹਾ ਥੋੜੀ ਜਿਹੀ ਹੋਰ ਦੱਸਦਾ ਜੀ ਸਭ ਤੋਂ ਵੱਡੀ ਗੱਲ ਇਹ ਆ ਅੱਜ ਜਿਹੜਾ ਅਖਿਲੇਸ਼ ਯਾਦਵ ਨੇ ਵੀ ਆਪਣਾ ਜਾ ਕੇ ਸਪੋਰਟ ਦਿੱਤੀ ਆ ਮਮਤਾ ਨੂੰ ਅੱਛਾ ਜੀ ਪਰ ਚੰਗੀ ਗੱਲ ਹੈ ਸ਼ਿਵ ਸੈਨਾ ਦਾ ਪ੍ਰਭਾਵ ਉੱਥੇ ਹੈਗਾ ਪਹਿਲਾਂ ਉਹਨਾਂ ਕਿਹਾ ਸੀ ਆਪਣੇ ਬੰਦੇ ਖੜੇ ਕਰਾਂਗੇ ਅੱਜ ਸ਼ਿਵ ਸੈਨਾ ਦੇ ਉਹਨਾਂ ਨੇ ਕਹਿਤਾ ਸਾਡੀ ਸਪੋਰਟ ਮਮਤਾ ਨੂੰ ਹੋਊਗੀ ਤੇਜਸਵੀ ਉੱਥੇ ਪਹਿਲਾਂ ਹੀ ਕਹਿ ਆਇਆ ਵੀ ਇੱਥੇ ਅਸੀਂ ਕਮਲ ਨਹੀਂ ਖਿੜਨ ਦੇਣਾ ਇਸੇ ਕਰਕੇ ਮਮਤਾ ਨੂੰ ਸਪੋਰਟ ਤੇ ਮਿਲ ਰਹੀ ਆ ਇੱਕ ਪਾਸੇ ਐਡੇ ਐਡੇ ਜਿਹੜੇ ਬਘਿਆੜ ਖੜੇ ਨੇ ਉਹ ਕੱਲੀ ਸ਼ੇਰਨੀ ਬਣ ਕੇ ਲੜੇ ਸਾਰਿਆਂ ਦਾ ਦੂਜੀ ਚੀਜ਼ ਇਹ ਵੀ ਗੱਲ ਹੈਗੀ ਜੇ ਬੀਜੇਪੀ ਦੇ ਤੁਸੀਂ ਵੇਖੋ ਕੈਟਾਗਰੀ ਵੇਖੋ ਇਹਨਾਂ ਦੀ ਇਹਨਾਂ ਨੇ ਜੇ ਸਰਪੰਚੀ ਦੀ ਵੀ ਇਲੈਕਸ਼ਨ ਲੜਨੀ ਹੈ ਤੇ ਉਹਨੂੰ ਇੱਕ ਚੁਣੌਤੀ ਬਣਾ ਕੇ ਲੜਦੇ ਬੰਦੇ ਇਹ ਤਾਂ ਆਪਾਂ ਗੱਲ ਕੀਤੀ ਸੀ ਕੱਲ ਗੱਲ ਕੀਤੀ ਆਪਾਂ ਪੂਰੀ ਵਿਸਤਾਰ ਦੇ ਲੜਦੇ ਇਹ ਚੰਗੀ ਗੱਲ ਹੋਣੀ ਵੀ ਚਾਹੀਦਾ ਇਲੈਕਸ਼ਨ ਦੇ ਲੜਾਈ ਅੱਛਾ ਹੁਣ ਅੱਗੇ ਵੱਲ ਚੱਲੀਏ ਥੋੜਾ ਜਿਹਾ ਤਾਂ ਸ਼ਿਵ ਕੁਮਾਰ ਨੂੰ ਜ਼ਮਾਨਤ ਮਿਲ ਗਈ ਹੈ ਜੀ ਕੀ ਬਾਹਰ ਆ ਗਿਆ ਉਹ ਬਿਲਕੁਲ ਜੀ ਅਜੇ ਉਹਨੇ 5-6 ਵਜੇ ਬਾਅਦ ਆ ਜਾਣਾ ਸੀ ਮੇਰੇ ਖਿਆਲ ਆ ਗਿਆ ਉਹ ਤੱਕ ਮੇਰੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਹੈਗੀ ਆਪਾਂ ਇੱਧਰ ਆ ਗਏ ਨਾ ਸਟੂਡੀਓ ਚ ਹਾਂਜੀ ਹਾਂਜੀ ਉਹ 5-6 ਵਜੇ ਦੇ ਬਾਅਦ ਆ ਜਾਣਾ ਸੀਗਾ ਦਿਨ ਚ ਪਈ ਆਉਂਦਾ ਜੀ ਦਿਨ ਚ ਪਈ ਆਉਂਦਾ ਬੰਦਾ ਬਾਹਰ ਹਾਂਜੀ ਹਾਂਜੀ ਉਹ ਹੁਣ ਅੱਜ ਤੇ ਕੁਛ ਨਹੀਂ ਕਹੇਗਾ ਮੈਂ ਅੱਜ ਕਹੇਗਾ ਚਾਹੇਗਾ ਮੈਂ ਵਕੀਲਾਂ ਨੂੰ ਪੁੱਛ ਵੀ ਕਰੂੰਗਾ ਤੇ ਕੱਲ੍ਹ ਉਹ ਕਰੇਗਾ ਪ੍ਰੈਸ ਕਾਨਫਰੰਸ ਸ਼ਾਇਦ ਨੌਦੀਪ ਨਾਲ ਬੈਠੀ ਹੋਗੀ ਉਹਦੇ ਜੀ ਹੁਣ ਇਹਨਾਂ ਵਾਸਤੇ ਜਿਹੜੇ ਇੰਡਸਟਰੀ ਜਿਸ ਤੋਂ ਉਹਨਾਂ ਦੀ ਮਾਵਾਂ ਮਰੀਆਂ ਪੀਆਰਪੀ ਬਣ ਕੇ ਗਿਆ ਜੇ ਬਾਹਰ ਆ ਗਏ ਤਾਂ ਸਾਨੂੰ ਫਿਰ ਤੰਗ ਕਰਨਗੇ ਹਾਲੀ ਕਿ ਉਹਨਾਂ ਦਾ ਅਜੰਡਾ ਇਹ ਨਹੀਂ
ਜੀ ਕਹਿੰਦੇ ਵੀ ਵੇਖੋ ਜੇ ਮਜ਼ਦੂਰਾਂ ਨੂੰ ਧੱਕੇਸ਼ਾਹੀ ਹੁੰਦੀ ਸੀ ਉੱਥੇ ਵਿਰੋਧ ਕਰਨੇ ਆ, ਜੇ ਕੋਈ ਚੰਗਾ ਕਰਦੇ ਤੁਹਾਡੀ ਤਾਰੀਫ ਵੀ ਕਰਦੇ ਵਿੱਚ ਚੰਗਾ ਕਰ ਰਹੇ ਤੇ ਲੇਕਿਨ ਇਹ ਵੀ ਕਿਸਾਨਾਂ ਨੇ ਜਿਸ ਲੈਵਲ ਤੇ ਸਪੋਰਟ ਕਰਨੀ ਚਾਹੀਦੀ ਸਪੋਰਟ ਤੇ ਨਾ ਸ਼ਿਵ ਕੁਮਾਰ ਦੀ ਕੀਤੀ ਹੈ ਤੇ ਨੌਦੀਪ ਦੀ ਕੀਤੀ ਹੈ, ਕਰਨੀ ਚਾਹੀਦੀ ਸਪੋਰਟ ਆਪਣੇ ਵਕੀਲ ਭੇਜਣੇ ਚਾਹੀਦੇ ਜਿਸ ਲੇਖਨ ਵਾਰੇ ਵਾਰੇ ਜਾਈਏ ਸਾਡੇ ਜਸਟਿਸ ਜੀਤ ਸਿੰਘ ਬੈਂਸ ਦੇ ਬੇਟੇ ਅਰਜੀਤ ਚੀਮਾ ਤੇ ਇੱਕ ਮਿੱਤਰ ਸਾਹਿਬ ਸੋਢੀ ਨੇ ਤਿੰਨ ਵਕੀਲ ਸੀ ਜਿਹਨਾਂ ਨੇ ਉਹਨਾਂ ਦੀ ਹਾਈਕੋਰਟ ਜਮਾਨਤਾਂ ਕਰਾ ਕੇ ਉਹਨਾਂ ਨੂੰ ਘਰ ਨੂੰ ਭੇਜਿਆ ਬਿਨਾਂ ਕੋਈ ਉਜਰਤ ਲੈ ਜੀ ਫੋਟੋ ਜਿਹੜੀ ਕੀ ਹੋਦੇ ਲਵਾ ਲੈਣੀ ਤੇ ਮੈਂ ਜਿੱਤੇ ਤੇ ਉੱਤਰ ਪ੍ਰਦੇਸ਼ ਨੇ ਕਹਿੰਦੇ ਧਨਜੇ ਸਿੰਘ ਦੇ ਸਿਰ ਤੇ 25,000 ਦਾ ਇਨਾਮ ਰੱਖਿਆ, ਕਹਿੰਦੇ ਕੌਣ ਇਹ 25,000 ਦਾ ਇਨਾਮੀਆਂ ਜੀ? ਜੀ ਸਾਬਕਾ ਵਿਧਾਇਕ ਹੈ ਉੱਥੋਂ ਦਾ, ਇੱਕ ਅਜੀਤ ਸਿੰਘ ਉੱਥੋਂ ਦਾ ਇੱਕ ਵਿਅਕਤੀ ਸੀ, ਕਾਫੀ ਪਹੁੰਚ ਵਾਲਾ ਵਿਅਕਤੀ ਸੀ, ਉਹਦੀ ਜਿਹੜੀ ਡੈਥ ਹੋਈ ਸੀ ਪਿੱਛੇ ਜੇ ਗੋਲੀ ਵੱਜੀ ਸੀ ਜੀ 6 ਜਨਵਰੀ ਨੂੰ ਉਹਨੂੰ ਗੋਲੀ ਵੱਜਦੀ ਤੇ ਮਾਰੀ ਸੀ ਗਰਦਾਰੀ ਸ਼ੂਟਰ ਨੇ, ਸ਼ੂਟਰ ਨੂੰ 11 ਜਨਵਰੀ ਨੂੰ ਫੜ ਲਿਆ ਗਿਆ ਸੀਗਾ ਜੀ, ਫੜ ਕੇ ਤੇ ਮੁੜ ਕੇ ਉਹਦਾ ਵੀ ਜਿਹੜਾ ਸੀ ਮਕਰ ਬਣਾਇਆ ਗਿਆ ਸੀ ਉਹ ਨਕਲ ਝੂਠਾ ਮੁਕਾਬਲਾ, ਉਹਦੇ ਤੇ ਉਹ ਦੋਸ਼ ਲਾਇਆ ਸੀ ਤੇ ਉਹਨੂੰ ਜਿੱਥੇ ਗਿਆ ਸੀ ਹਥਿਆਰ ਬਰਾਮਦਗੀ ਵਾਸਤੇ ਇੱਕ ਹੋਸਪਿਟਲ ਦੇ ਪਿੱਛੇ ਲੈ ਕੇ ਗਏ ਸੀਗੇ ਜੀ, ਜਿੱਥੇ ਉਹਨੇ ਧੱਕਾ ਮਾਰ ਕੇ ਇੱਕ ਦਰੋਗੇ ਨੂੰ ਥੱਲੇ ਸੁੱਟਦਾ ਤੇ ਉਹਦਾ ਪਿਸਤੌਲ ਫੜ ਕੇ ਜਿਹੜਾ ਸੀ ਉਹ ਉਹਨੇ ਤੇ ਹਮਲਾ ਕਰਤਾ ਪੁਲਿਸ ਤੇ, ਉੱਥੋਂ ਪਿਸਤੌਲ ਲੈ ਕੇ ਭੱਜ ਗਿਆ ਝਾੜੀਆਂ ਚ ਵੜ ਗਿਆ ਤੇ ਮੁੜ ਕੇ ਹੋਰ ਸਪੋਰਟਸ ਮੰਗਾ ਕੇ ਝਾੜੀਆਂ ਨੂੰ ਘੇਰਾ ਪਾਇਆ ਤੇ ਉਹ ਗੋਲੀਆਂ ਚਲਾਉਂਦਾ ਰਿਹਾ, ਉਹ ਸਾਡੇ ਇੱਕ ਦੋ ਬੰਦੇ ਫੱਟੜ ਵੀ ਹੋਏ ਪੁਲਿਸ ਗੱਲ ਕਰੀ। ਅੱਛਾ ਜੀ, ਉਹ ਕਹਿੰਦੇ ਉਸ ਮੁਕਾਬਲੇ ਚ ਉਹ ਮਾਰਿਆ ਗਿਆ, ਇੰਨਾ ਤੁਸੀਂ ਖੁੱਲਾ ਛੱਡਿਆ ਸੀ ਉਹਨੂੰ ਵੀ ਤੁਸੀਂ ਉਹ ਤਾਂ ਏਦਾਂ ਹੀ ਲੈ ਕੇ ਫੜ ਕੇ ਉਹਨੂੰ ਤੁਸੀਂ ਪੁਲਿਸ ਨੇ ਹੁਣ ਇਹਦਾ 25,000 ਦਾ ਨਾਮ ਰੱਖਤਾ ਵੀ ਭਾਈ ਆ ਕੇ ਪੇਸ਼ ਹੋ ਦਿੱਤੇ ਫਿਰ ਤੇਰਾ ਵੀ ਇਨਕਾਊਂਟਰ ਸੱਟ ਪੈ ਜਾਊ, ਪੋਸੀਬਿਲਟੀ ਆ 6,152 ਜਿਹੜੇ ਪਿਛਲੇ 3 ਸਾਲਾਂ ਚ ਉੱਥੇ ਜਿਹੜੇ ਮੁਕਾਬਲੇ ਹੋਏ 122 ਤੇ 123 ਜਿਹੜੇ ਬੰਦੇ ਹੁਣ ਤੱਕ ਮਾਰੇ ਗਏ ਨੇ ਇਹਨਾਂ ਮੁਕਾਬਲਿਆਂ ਦੇ ਵਿੱਚ, ਲੇਕਿਨ ਜਿਹੜਾ ਵਿਕਾਸ ਦੁਬੇ ਸੀ ਉਹ ਇਸ ਕਰਕੇ ਮਾਰ ਦਿੱਤਾ ਸੀ ਇਹਨਾਂ ਦਾ ਚੇਤਾ ਸੀ, ਜੇਕਰ ਉਹਨੇ ਜਿਹੜੇ 8 ਪੁਲਿਸ ਵਾਲੇ ਮਾਰੇ ਸੀ ਨਾ ਉਦੋਂ ਉਹਦੇ ਕਰਕੇ ਉਸ ਗੁੱਸੇ ਚ ਮਾਰਿਆ ਸੀ ਉਹਨੂੰ ਵੀ ਸਾਡੇ ਬੰਦੇ ਕੋ ਮਾਰਿਆ ਜੀ, ਕਿ ਉਹ ਆਪਣੀ ਬਰਾਦਰੀ ਦੀ ਬੜਾ ਸਤਿਕਾਰ ਹੈ ਜਿੰਨਾ ਸੀ ਉਹਦੀ ਘਰਵਾਲੀ ਮੈਂ ਕਿਹਾ ਸਰਪੰਚ ਸੀ ਪਿੰਡ ਦੀ ਉੱਥੇ ਚੇਅਰਪਰਸਨ ਸੀ ਕੁਛ ਹੈ ਜਿੱਦਾਂ ਜੀ, ਮਤਲਬ ਸਾਡੀ ਇੱਕ ਮਾਨਸਿਕਤਾ ਨਾ ਜੀ ਮੁਖਤਾਰ ਅੰਸਾਰੀ 3 ਵਾਰੀ ਜੇਲ੍ਹ ਦੇ ਵਿੱਚ MLA ਬਣ ਗਿਆ ਹੈ ਜੀ, ਉਹ ਤਾਂ ਬੜੇ ਇਹ ਸਾਡੀ ਮਾਨਸਿਕਤਾ, ਸਾਨੂੰ ਵੀ ਚਾਹੀਦਾ ਬੰਦਾ ਚਾਹੀਦਾ ਕੋਈ ਜੀ ਜੀ, ਇਹ ਜਿਹੜੇ ਬੁੱਧੀ ਵਰਗ ਦਾ ਬੰਦਾ ਆ ਗਿਆ ਸਾਡਾ ਕੋਈ ਸਵਾਰੇ ਮਗਰ ਆਪਣੇ ਚੱਜ ਦੀ ਗੱਲ ਕਰ ਲੋ ਫੇਸਬੁੱਕ ਤੇ ਆਪਾਂ ਨੂੰ ਗਾਲਾਂ ਕੱਢ ਲੱਗ ਪੈਣਗੇ, ਕੋਈ ਗੱਲ ਨੀ ਚੱਜ ਦੀ ਗੱਲ ਤਾਂ ਕਿਤੇ ਕੋਈ ਸੁਣ ਕੇ ਨੀ ਰਾਜੀ, ਬੜੀਆਂ ਰਿਪੋਰਟਾਂ ਪਈਆਂ ਨੇ, ਤੁਸੀਂ ਐ ਕਰੋ ਕੋਈ ਗੰਦੀ ਜੀ ਗੱਲ ਪਾ ਦਿਓ ਉਹ ਸ਼ਨੀਟੂ ਸ਼ਟਰ ਵਾਲੇ ਦੀ ਉਹਦੀ ਸ਼ਾਮ ਨੂੰ ਵਿਊ ਦੇਖ ਲੋ ਜੀ ਕਿੰਨਾ ਜੀ 5 ਲੱਖ, ਤੇ ਜੇ ਕੋਈ ਕਿਸੇ ਦੀ ਉਵੇਂ ਗੱਲ ਪਾ ਦਿਓ ਵਿਊ ਕਿੰਨਾ ਜੀ ਸ਼ਾਮ ਨੂੰ 100, 50, 25 ਵੀ ਰਹਿ ਜਾਂਦੇ, ਬਿਲਕੁਲ ਤੁਸੀਂ ਆਪਣੇ ਲੈ ਲਓ ਸੀ, ਜੇ ਅਸੀਂ ਕੋਈ ਦਲੀਲ ਦੀ ਗੱਲ ਕਰਦੇ ਤਾਂ ਉਹਦੇ ਤੇ ਬਹੁਤ ਘੱਟ ਲੋਕੀ ਸੁਣਦੇ ਆ, ਮੈਨੂੰ ਅੱਜ ਤੱਕ ਨੀ ਪਤਾ ਲੱਗਿਆ ਵੀ ਨੇਰੀ ਠਾਉਣ ਵਾਲੇ ਪੱਤਰਕਾਰ ਕੌਣ ਨੇ, ਬਿਲਕੁਲ ਬਿਲਕੁਲ ਸਾਡੇ ਤੋਂ ਤਾਂ ਬਿਲਕੁਲ ਜੀ, ਚਲੋ ਇਹ ਨਵੇਂ ਪੱਤਰਕਾਰ ਨੇ ਜੀ, ਹਾਂ ਸੋਸ਼ਲ ਮੀਡੀਆ ਦੇ ਉੱਤੇ ਹਰ ਕੋਈ ਪੱਤਰਕਾਰ ਬਣਨ ਨੂੰ ਤਿਆਰ ਬੈਠਾ, ਉਹ ਕਹਿੰਦਾ ਜੀ ਪੱਤਰਕਾਰ ਬਣ ਲਈਏ, ਮੈਂ ਕਿਹਾ ਜੀ ਬਣ ਜਾਓ ਕੋਈ ਗੱਲ ਨਹੀਂ, ਪਰ ਕੇਰਲਾ ਦੇ ਵਿੱਚ ਕਹਿੰਦੇ ਹੁਣ ਭਾਜਪਾ ਨੇ ਮੈਟਰੋ ਮੈਨ ਨੂੰ ਉਮੀਦਵਾਰ ਬਣਾ ਦਿੱਤਾ ਜੀ ਮੁੱਖ ਮੰਤਰੀ ਦਾ, ਬਿਲਕੁਲ ਜੀ ਮੈਟਰੋ ਮੈਨ ਦੀ ਪਹਿਲਾਂ ਵੀ ਗੱਲ ਕੀਤੀ ਸੀ, ਪਹਿਲਾਂ ਤੇ ਉਹਨੇ ਆਪ ਇੰਨੀ ਗੱਲ ਕਹੀ ਸੀ ਵੀ ਜੇ ਇੱਥੇ ਸਰਕਾਰ ਬਣਦੀ ਹੈ ਕੇਰਲਾ ਦੇ ਵਿੱਚ ਬੀਜੇਪੀ ਦੀ ਤੇ ਮੈਂ ਮੁੱਖ ਮੰਤਰੀ ਬਣ ਲਈ ਤਿਆਰ, ਓਹੋ ਖਾਲਸਾ ਜੀ ਦੀ ਕਾਲ ਰਹੇਗੀ ਜੀ, ਖਾਲਸਾ ਜੀ ਕਾਲ ਕਰ ਲਿਓ, ਮੇਰਾ ਧਿਆਨ ਦੂਜੇ ਪਾਸੇ ਚਲਾ ਗਿਆ ਸੀ, ਇੱਧਰ ਫੋਨ ਬਲੈਕ ਹੋ ਗਿਆ ਸੀ, ਉਹਨੂੰ ਤੁਸੀਂ ਵੀ ਕੱਟਤਾ ਜੀ, ਹਾਂਜੀ ਹਾਂਜੀ ਉਹਦੇ ਵਿੱਚ ਜਿਹੜਾ ਸ਼੍ਰੀ ਤਰਨ
ਸ੍ਰੀ ਧਰਨ ਜਿਹੜਾ ਮੈਟਰੋ ਮੈਨ ਸੀ ਜਿਹਨੇ ਮੈਟਰੋ ਦੀ ਕਾਢ ਕੱਢੀ ਜੀ ਤੇ ਮੈਟਰੋ ਬਣਾਈ ਉਸ ਟਾਈਮ ਤੇ ਇਹ ਸਿਆਸੀ ਆਗੂ ਤਾਂ ਬੜਾ ਚਿੜਦਾ ਹੁੰਦਾ ਸੀ ਮੇਰੇ ਮੇਰੇ ਕੰਮ ਚ ਦਖਲ ਦਾ ਨੀ ਕਿਉਂ ਕਰਦੇ ਆ ਅੱਜ ਉਹਨਾਂ ਸਿਆਸੀ ਆਗੂ ਦੇ ਤਲਵੇ ਚ ਅੱਟ ਰਹੇ ਤੇ ਮੁੱਖ ਮੰਤਰੀ ਬਣਾ ਲਏ ਅੱਛਾ ਜੀ ਲੇਕਿਨ ਕੇਰਲਾ ਦੇ ਵਿੱਚ ਐਲ ਡੀ ਫਿਫ ਜਿਹੜੀ ਡਿਊਟੀ ਫਿਫ ਲਾਈਟ ਜਿਹੜਾ ਫਰੰਟ ਹੈਗਾ ਵਾ ਆਪਣੇ ਦਾ ਕਾਮੇਡੀਅਨ ਦਾ ਸੀ ਪੀ ਵਾਲਿਆਂ ਦਾ ਦੂਜਿਆਂ ਦਾ ਹੈਗਾ ਵਾ ਕਾਂਗਰਸ ਦਾ ਉਹ ਜਿਹੜੀ ਦੂਜਾ ਸੀ ਪੀ ਐਮ ਦਾ ਇਹ ਦੋ ਹੀ ਪਾਰਟੀ ਉੱਥੇ ਦੂਜੀ ਪਾਰਟੀ ਕੋਈ ਜੰਮਦੀ ਨੀ ਜੰਮਣ ਦਿੰਦੀ ਇਹ ਦੋ ਹੀ ਕਦੀ ਉਹ ਤੇ ਕਦੀ ਉਹ ਕਦੀ ਉਹ ਅੱਗੇ ਆ ਜਾਂਦਾ ਜੀ ਉੱਥੇ ਕੰਮ ਬਹੁਤ ਕੀਤਾ ਚ ਪਿੱਛੇ ਕਦੇ ਗੱਲ ਨੀ ਆਰ ਐਸ ਦੇ ਪਿਛਲੇ ਪੰਜ ਸਾਲਾਂ ਚ ਉੱਥੇ ਕੰਮ ਬਹੁਤ ਕੀਤਾ ਜਾ ਆਰ ਐਸ ਦੇ ਵਰਕਰਾਂ ਬਹੁਤ ਕੰਮ ਕੀਤਾ ਵਾ ਇਹਨਾਂ ਨੂੰ ਆਸ ਹੈ ਵੀ ਅੱਗੇ ਪਿਛਲੀ ਵੀ ਸਾਡੀ ਇੱਕ ਸੀਟ ਆ ਗਈ ਸੀ ਐਸ ਕੇ ਆਪਣੀ ਹੋਰ ਨੀ ਕੁਝ ਸੀਟਾਂ ਵਧਾ ਲਈਏ ਜੀ ਤੇ 25-30 ਸੀਟਾਂ ਆ ਜਾਂਦੀਆਂ ਤੇ ਗਾਂ ਇਹ ਦਾਅਵੇਦਾਰ ਹੋਣਗੇ ਵੀ ਸਾਡੀ ਸਰਕਾਰ ਬਣਾਉਣੀ ਹੈ ਇੱਥੇ ਇਸੇ ਕਰਕੇ ਕਹਿਤਾ ਜਿਹੜਾ ਸ਼੍ਰੀ ਧਰਨ ਆ ਉਹਨੇ ਕਹਿਤਾ ਮੈਟਰੋ ਮੈਨ ਨੇ ਵੀ ਉਹਨੂੰ ਕਹਿਤਾ ਢੋਕਲਾ ਸਾਡਾ ਮੁੱਖ ਮੰਤਰੀ ਦਾ ਉਮੀਦਵਾਰ ਹੈ ਜੀ ਲੇਕਿਨ ਇਹੋ ਜਿਹੇ ਬਿਊਰੋਕਰੇਟ ਜਿਹੜੇ ਉਹ ਕਾਮਯਾਬ ਨੀ ਹੁੰਦੇ ਜਿੱਦਾਂ ਦਿੱਲੀ ਚ ਕਿਰਮੇ ਦਿਨ ਚ ਹੋਈ ਜਿੱਥੇ ਵੀ ਗਈ ਵਿਚਾਰੀ ਉੱਥੋਂ ਬਿਰੰਗੀ ਮੁਰੀ ਜੀ ਇਸ ਕਰਕੇ ਮੈਟਰੋ ਮੈਨ ਨੇ ਜੋ ਸੁਪਨੇ ਆਪਣੇ ਦਾ ਇੰਡੀਆ ਵਾਲੇ ਤਾਂ ਕਈ ਐਂ ਕਰ ਦਿੰਦੇ ਨੇ ਆਪਣੇ ਦਰਬਾਰਾ ਸਿੰਘ ਗੁਰੂ ਨਹੀਂ ਖੜਾ ਹੋਇਆ ਸੀ ਭਦੌੜ ਤੋਂ ਤੇ ਪਿੰਡ ਵਾਲੇ ਕਹਿੰਦੇ ਵੀ ਇਹਦੀ ਜੇਬ ਚੋਂ ਹੱਥ ਕਢਾਉਣੇ ਆ ਕਹਿੰਦੇ ਲੋ ਉਹ ਕਢਾਤੇ ਜੀ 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 ਹਾਂ ਕਢਾਤੇ ਬਿਲਕੁਲ ਠੀਕ ਕਢਾਤੇ ਪਤਾ ਨਹੀਂ ਕੀ ਗੱਲ ਇਹਨਾਂ ਲੋਕਾਂ ਨੇ 35-35 ਸਾਲ ਜਿਹਨੇ ਰਾਜ ਕੀਤਾ ਹੁੰਦਾ ਫਿਰ ਤਾਂ ਨਹੀਂ ਸਕਦਾ ਕਿ ਕਿਉਂ ਉਹਨਾਂ ਦੀ ਮਾਫੀ ਮਿਲ ਜਾਂਦੀ ਚਲੋ ਇਹ ਹੁਣ ਐਪਸਪਰ ਕੁਛ 65 ਸਾਲ ਦੀ ਖੋਲ ਖੋਲੇਗਾ ਲੇਕਿਨ ਜਿਹੜਾ ਉਹ ਸਤਿਕਾਰ ਚੀਫ ਜਸਟਿਸ ਦਿੰਦਾ ਉਹ ਸਤਿਕਾਰ ਨਹੀਂ ਦਿੰਦੇ ਬੰਦੇ ਦਾ ਇਸ ਕਰਕੇ ਮੈਟਰੋਮੈਨ ਦਾ ਸਤਿਕਾਰ ਪਹਿਲਾਂ ਸਾਰੀਆਂ ਧਿਰਾਂ ਦੇ ਵਿੱਚ ਸੀਗਾ ਹੁਣ ਇਹਦੀਆਂ ਜਿਹੜੀਆਂ ਕਮਜ਼ੋਰੀਆਂ ਜਿਹੜੀ ਵਿਰੋਧ ਧਿਰ ਦੱਸੇਗੀ ਵੀ ਕਿਹੜੀ ਕਿਹੜੀ ਕਮਜ਼ੋਰੀ ਆ ਬਿਲਕੁਲ ਉਹ ਹੁਣ ਕੱਢ ਲੈਣਗੇ ਨਾ ਕਹਿੰਦੇ ਹੁੰਦੇ ਕਿਸੇ ਦਾ ਪੋਤਲੇ ਫਲੋਰ ਨੇ ਹੁਣ ਉਹਨੂੰ ਲੀਡਰ ਵੋਟਾਂ 'ਚ ਖੜਾ ਕਰ ਦਿਓ ਜਿਹੜੇ ਸਾਧੂ ਸਿੰਘ ਮੰਦਰ ਸੀ ਨਾ ਜੀ ਸਵੇਰੇ ਸੈਰ ਕਰਦੇ ਹੁੰਦੇ ਸੀ ਪਾਰਕ ਦੇ ਵਿੱਚ ਅੱਛਾ ਜੀ ਇਹ ਮੁੰਡਿਆਂ ਦਾ ਮੁੰਡੇ ਤੇ ਬਜ਼ੁਰਗਾਂ ਦਾ ਬਜ਼ੁਰਗ ਹੋ ਜਾਂਦੇ ਸੀ ਇਹਨਾਂ ਨੂੰ ਬਜ਼ੁਰਗਾਂ ਨੇ ਕਿਹਾ ਵੀ ਅੰਕਲ ਤੁਸੀਂ ਏਦਾਂ ਕਰੋ ਵੀ ਇਲੈਕਸ਼ਨ ਲੜੋ ਤੁਹਾਡੇ ਪਿੱਛੇ ਅਸੀਂ ਖੜੇ ਆ ਅੱਛਾ ਜੀ ਕਹਿੰਦਾ ਬਿਲਕੁਲ ਨੀ ਮੈਂ ਇਲੈਕਸ਼ਨ ਲੜਨੀ ਅੰਕਲ ਤੁਹਾਡੀ ਇੰਨੀ ਚੜ੍ਹਤ ਅਖਬਾਰ ਤੁਹਾਡੇ ਕੋਲ ਇੰਨੀ ਪੋਲੀਟੀਕਲ ਬੰਦੇ ਤੁਹਾਡੇ ਮੱਥਾ ਟੇਕਦੇ ਆ ਕੇ ਤੁਸੀਂ ਮਤਲਬ ਕਿਉਂ ਨੀ ਇਲੈਕਸ਼ਨ ਲੜਦੇ ਉਹਨੇ ਕੋਈ ਜਵਾਬ ਕੁਝ ਇੱਦਾਂ ਸੀ ਕਹਿੰਦਾ ਮੈਂ ਇਹ ਇਹ ਨੀ ਜਾਣਨਾ ਚਾਹੁੰਦਾ ਵੀ ਮੇਰੀ ਦਾਦੀ ਦੀ ਯਾਰੀ ਕਿਹਦੇ ਨਾਲ ਸੀ ਇੱਥੋਂ ਤੱਕ ਪਹੁੰਚ ਜਾਂਦਾ ਤਮਾਮ ਕਾਲ ਲੈ ਲਈਏ ਜੀ 9164 ਤੇ ਸਤਿ ਸ੍ਰੀ ਅਕਾਲ ਜੀ ਆਉਣੇ ਰੋ ਸਤਿ ਸ੍ਰੀ ਅਕਾਲ ਜੀ ਆਉਣੇ ਰੋ 9164 ਤੇ ਵਾਹਿਗੁਰੂ ਜੀ ਕੀ ਫਤਿਹ ਜੀ ਵਾਹਿ ਖਾਲਸਾ ਫਤਿਹ ਜੀ ਫਤਿਹ ਜੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰ ਰਹੇ ਸੀ ਅਸਲ ਚ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮਾਇਆ ਜਿਹੜੀ ਹੈ ਬੜੀ ਮਿਹਨਤ ਨਾਲ ਲੋਕਾਂ ਨੂੰ ਕਮਾਈ ਹੋਈ ਉੱਥੇ ਭੇਟਾਂ ਦੇ ਤੌਰ ਤੇ ਪਹੁੰਚਦੀ ਹੈ ਇਹਨਾਂ ਨੂੰ ਸ਼ਾਹੀ ਜ਼ਿੰਦਗੀ ਜਿਉਣ ਦਾ ਕੀ ਹੱਕ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਆਨੰਦਪੁਰ ਸਾਹਿਬ ਦੇ ਕਿਲੇ ਚ ਕੱਚੀ ਗੰਜ ਕਿਹੜਾ ਇਹ ਸੀ ਲੱਗਿਆ ਸੀ ਜਦੋਂ ਸਿੰਘ ਕੁਰਬਾਨੀਆਂ ਦੇ ਰਹੇ ਸੀ ਇੱਕ ਤਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੋਲਕ ਪ੍ਰਬੰਧਕ ਕਮੇਟੀ ਲੰਘੀ ਹੈ ਇਹਨਾਂ ਨੂੰ ਕੋਈ ਹੱਕ ਨੀ ਹੈ ਕਿ ਸਾਡੀਆਂ ਪੈਸੇ ਦਾ ਆਮ ਸ਼ਾਹੀ ਜੀਵਨ ਜਿਹੜਾ ਹੈ ਔਰ ਆਸਟ੍ਰੇਲੀਆ ਦੇ ਵਿੱਚ ਬੀਜੇਪੀ ਵਾਲਿਆਂ ਨੇ ਸਿਹਤ ਤੇ ਹਮਲਾ ਕੀਤਾ ਇੱਕ ਗੁਰਦੁਆਰਾ ਸਾਹਿਬ ਤੇ ਇਹਨਾਂ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਉਹ ਤਾਂ ਉੱਥੇ ਪੁਲਿਸ ਨੇ ਮੌਕੇ ਤੇ ਰੋਕ ਦਿੱਤਾ ਸੀ ਤੇ ਹੁਣ ਤਾਜ਼ਾ ਖ਼ਬਰ ਹੁਣੇ ਆ ਰਹੀ ਹੈ ਮੈਂ ਦੇਖ ਰਿਹਾ ਤੇ ਇਹ ਜਿਹੜਾ ਕੁਛ ਪੰਜਾਬ ਸਰਕਾਰ ਵੀ ਕਰ ਰਹੀ ਹੈ ਜਾਂ ਮੋਦੀ ਸਰਕਾਰ ਕਰ ਰਹੀ ਹੈ ਇਹ ਕੀ ਕਾਨੂੰਨ ਤੋਂ ਉੱਪਰ ਨੇ ਕਿਉਂ ਕੁੱਟ ਕੁੱਟ ਕੇ ਮਾਰ ਰਹੇ ਹੈ ਲੋਕਾਂ ਨੂੰ ਕੀ ਪੁਲਿਸ ਜਿਹੜੀ ਹੈ ਇਹ ਕਾਨੂੰਨ ਤੋਂ ਉੱਪਰ ਹੈ ਇਹਨਾਂ ਤੇ ਕਾਨੂੰਨ ਕਿਉਂ ਨੀ ਲੱਗਦਾ ਜੀ ਪਟੇਲ ਸਾਹਿਬ ਖਾਲਸਾ ਜੀ ਤੁਹਾਨੂੰ ਪਤਾ ਹੋਏਗਾ ਕਿ ਸ਼੍ਰੋਮਣੀ ਕਮੇਟੀ ਦੀ ਚੋਣ ਕੋਈ ਵੀ ਸਰਕਾਰੀ ਮੁਲਾਜ਼ਮ ਲੜ ਸਕਦਾ ਜੀ ਕੋਈ ਮਾਸਟਰ ਆ ਅੰਮ੍ਰਿਤਧਾਰੀ ਮਾਸਟਰ ਉਹ ਚੋਣ ਲੜ ਕੇ ਉਹਦਾ ਮੈਂਬਰ ਬਣ ਸਕਦਾ ਜੀ ਤੁਸੀਂ MLA ਨਹੀਂ ਬਣ ਸਕਦੇ ਤੁਸੀਂ MP ਨਹੀਂ ਬਣ ਸਕਦੇ ਤੁਸੀਂ ਸਰਪੰਚ ਨਹੀਂ ਬਣ ਸਕਦੇ ਤੁਸੀਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਨਹੀਂ ਬਣ ਸਕਦੇ ਪਰ ਸ਼੍ਰੋਮਣੀ ਕਮੇਟੀ ਦੇ ਬਣ ਸਕਦੇ ਮੈਂਬਰ
ਸ਼੍ਰੋਮਣੀ ਨਗਰ ਮਿਲ ਸਕਦੇ ਉਹਦੇ ਉਹਨਾਂ ਦੇ ਸੰਤਾਲ ਚ ਦੇਖਿਆ ਜੀ ਮਨਜ਼ੂਰੀ ਵਗੈਰਾ ਤੌਰ ਤੇ ਤੌਰ ਤੇ ਜਦੋਂ ਗੋਲਕ ਗਿਣ ਦਿੱਤੀ ਜਾਂਦੀ ਜਿੰਦਰੇ ਮਾਰੇ ਕਾਹਦੇ ਵਾਸਤੇ ਗੋਲਕਾਂ ਨੂੰ ਸੰਗਤਾਂ ਥੋੜੀ ਮਾਰੇ ਉਹਨਾਂ ਆਪਣੇ ਵਾਸਤੇ ਮਾਰੇ ਆ ਸੰਗਤ ਤੇ ਪੈਸੇ ਚੜਾਉਂਦੀ ਚੋਰੀ ਕਿਉਂ ਕਰੂ ਉੱਥੇ ਜੀ ਆਪਣੇ ਦਿਲੋਂ ਮਾਰੇ ਜਦੋਂ ਗੋਲਕ ਦੀ ਗਿਣਤੀ ਹੁੰਦੀ ਆ ਬਕਾਇਦਾ ਤੌਰ ਤੇ ਸਵੇਰੇ ਮੇਰੇ ਖਿਆਲ ਸ਼ੁਰੂ ਕਰਦੇ ਕਿ 9 ਵਜੇ ਕਰਦੇ 1 ਵਜੇ ਤੱਕ ਬੁੱਧਵਾਰ ਤੇ ਸ਼ਨੀਵਾਰ ਦਾ ਟਾਈਮ ਮਹਿਦੂਦ ਰੱਖੇ ਇਹਨਾਂ ਨੇ ਬਕਾਇਦਾ ਤੌਰ ਤੇ ਇੱਕ ਉੱਥੇ ਰੀਜਨਲ ਸਕੱਤਰ ਬੈਠਾ ਹੁੰਦਾ ਵਾ ਇੱਕ ਮੈਨੇਜਰ ਬੈਠਾ ਹੁੰਦਾ ਦੋ ਤਿੰਨ ਮੀਟ ਮੈਨੇਜਰ ਬੈਠੇ ਹੁੰਦੇ ਤੇ ਜਿਹੜਾ ਬੰਦਾ ਗੋਲਕ ਗਿਣਦਾ ਉਹ ਕੈਮਰੇ ਦੇ ਥੱਲੇ ਹੁੰਦਾ ਜੀ ਜੀ ਨਾਲੇ ਫੜੇ ਜਾਂਦੇ ਆ ਵਿੱਚੋਂ ਕਈ ਵਾਰੀ ਕੈਮਰਿਆਂ ਦੇ ਵਿੱਚ ਫੇਰ ਵੀ ਕਰਦੇ ਫੇਰ ਹੋ ਜਾਂਦੀ ਸਭ ਕੁਝ ਹੁੰਦਾ ਵਾ ਕਾਇਦਾ ਤੌਰ ਤੇ ਉਹਦਾ ਪਰਸ ਬਾਹਰ ਹੁੰਦਾ ਉਹਦਾ ਮੋਬਾਈਲ ਬਾਹਰ ਹੁੰਦਾ ਉਹਦੇ ਜੇਬ 'ਚ ਕੁਛ ਨਹੀਂ ਰਹਿਣ ਦਿੱਤਾ ਜਾਂਦਾ ਲੇਕਿਨ ਫੇਰ ਵੀ ਚੋਰੀਆਂ ਹੁੰਦੀਆਂ ਨਾ ਟੰਗ ਲਿਆਉਂਦੇ ਜੀ ਨਿਫਿਆਂ 'ਚ ਬਾਬੇ ਬਕਾਲਾ ਸਾਹਿਬ ਦੇ ਇੱਕ ਮੈਨੇਜਰ ਹੁੰਦਾ ਸੀ ਤਾਂ ਨਾਂ ਨਹੀਂ ਲੈਣਾ ਉਹਨੇ ਬਦਨਾਮੀ ਨਿਕਲੀ ਹੁੰਦੀ ਉੱਥੇ ਇੰਸਪੈਕਟਰ ਜਦੋਂ ਗੋਲਕ ਗੋਣ ਗਏ ਉਹ ਮੈਨੇਜਰ ਨੇ ਕੀਤਾ ਗੋਲਕ ਗਿਣਦਿਆਂ ਗਿਣਦਿਆਂ 30,000 ਰੁਪਇਆ ਚੁੱਕ ਕੇ ਜੇਬ ਪਾਲੇ ਤੋਂ ਬਾਹਰ ਆ ਗਿਆ ਜੀ ਜਿਹੜਾ ਬਾਹਰ ਖੜਾ ਸੀ ਇੰਸਪੈਕਟਰ ਨੇ ਕਿਹਾ ਮੈਨੇਜਰ ਸਾਹਿਬ ਮੈਂ ਇਹ 30,000 ਰੁਪਇਆ ਨਹੀਂ ਖੰਡ ਦਿੰਦਾ ਇਹ ਗੁਰੂ ਦੀ ਗੋਲਕ ਤੇ ਜਾਣਾ ਹੈ ਦਫ਼ਤਰ ਜਮਾ ਹੋਊਗਾ ਫਿਰ ਜੇ ਮਰਜ਼ੀ ਕਰ ਲਿਓ ਪਿਸਤੌਲ ਕੱਢ ਕੇ ਉਹਦੀ ਪੁਰਜੀ ਰੱਖਦਾ ਵੀ ਮੇਰੇ ਨਿੱਕੇ ਨਿੱਕੇ ਨਿਆਣੇ ਤੇਰੇ ਵੀ ਹੋਣਗੇ ਨਹੀਂ ਤਾਂ ਪਿਸਤੌਲ ਦੀ ਤੇ ਉਹ ਬੇਚਾਰਾ ਇੰਸਪੈਕਟਰ ਪਾਸੇ ਹੋ ਗਿਆ ਮੇਰਾ ਵਾਕਫ ਸੀਗਾ ਜੀ ਉਹਨੇ ਬਾਹਰੋਂ ਮੈਨੂੰ ਫੋਨ ਕੀਤਾ ਜੀ ਆਹ ਗੱਲਬਾਤ ਹੋਈ ਆ ਹੋਰ ਤੇ ਕੁਛ ਕਰਨਾ ਤੁਸੀਂ ਕੁਛ ਕਰੋ ਤੇ ਮੈਂ ਮੈਨੇਜਰ ਨੂੰ ਫੋਨ ਕੀਤਾ ਤੇ ਕੁਦਰਤੀ ਮੈਨੇਜਰ ਨੇ ਆਪ ਹੁੰਦੇ ਲਿਓ ਮੈਂ ਕਿਹਾ ਮੈਨੇਜਰ ਸਾਹਿਬ ਤੁਹਾਡੇ ਵਰਗਾ ਇਮਾਨਦਾਰ ਬੰਦਾ ਨੀ ਕਿਤੇ ਤੁਸੀਂ ਬੜੀ ਇਮਾਨਦਾਰ ਜਿਹੜੇ ਧੁੰਮਾਂ ਬੜੀਆਂ ਹੈਗੀਆਂ ਬਹੁਤ ਵਧੀਆ ਬੰਦੇ ਤੁਸੀਂ ਬੜਾ ਕੰਮ ਕੀਤਾ ਬੜੀ ਦੇਰ ਤੋਂ ਇੱਥੇ ਬਿੰਦਰੀ ਕਰ ਰਹੇ ਤੁਸੀਂ ਤੁਹਾਡਾ ਪ੍ਰਬੰਧ ਬਹੁਤ ਵਧੀਆ ਹੈਗਾ ਜੀ ਮਿਹਰਬਾਨੀ ਕਰਕੇ ਜਿਹੜਾ 30,000 ਰੁਪਏ ਤੁਸੀਂ ਅੱਜ ਲੈ ਕੇ ਆਉਂਦੇ ਉੱਥੋਂ ਰੱਖ ਦਿਓ ਉੱਥੇ ਮਤਲਬ ਇਹੀ ਲੋਕੀ ਸਿੰਸੀਅਰ ਆ ਉਹ ਸ਼ਾਂਤ ਹੋ ਸੁਣਨਾ ਚਾਹੁੰਦੇ ਆ ਲੋਕੀ ਜੀ ਤੁਹਾਡਾ ਪ੍ਰੋਗਰਾਮ ਸਾਡੀ ਸੋਚ ਤੋਂ ਉੱਪਰ ਹੁੰਦਾ ਹੈਗਾ ਮੈਂ ਤੁਹਾਨੂੰ ਦੱਸਾਂ ਜਾਣਕਾਰੀ ਇੰਨੀ ਹੁੰਦੀ ਤੁਹਾਡੀ ਜਿਹੜੀ ਟੀਮ ਆ ਨਾ ਤੁਹਾਡੀ ਜੀ ਬਹੁਤ ਵਧੀਆ ਜਾਣਕਾਰੀ ਹੁੰਦੀ ਹੈ ਇਸ ਲੋਕੀ ਨਾ ਜਦੋਂ ਲੋਕੀ ਜ਼ਿਆਦਾ ਕਾਲਾਂ ਕਰਦੇ ਨਾ ਜਾਂ ਅਸੀਂ ਜ਼ਿਆਦਾ ਬਿਜ਼ੀ ਹੁੰਦਾ ਹੈਗਾ ਉਹਦਾ ਮਤਲਬ ਇਹ ਹੁੰਦਾ ਵੀ ਲੋਕੀ ਆ ਸੰਤੁਸ਼ਟ ਆ ਜੀ ਮਿਹਰਬਾਨੀ ਲੋਕੀ ਤੁਹਾਨੂੰ ਕਹਿਣਾ ਚਾਹੁੰਦੇ ਵੀ ਆਹ ਗੱਲ ਐ ਨੀ ਆ ਗੱਲ ਇਸ ਤਰ੍ਹਾਂ ਹੈਗੀ ਆ ਉਦੋਂ ਮਤਲਬ ਪ੍ਰੋਗਰਾਮ ਬਿਜ਼ੀ ਹੁੰਦਾ ਹੈਗਾ ਲੋਕੀ ਕਾਲਾਂ ਕਰਦੇ ਆ ਤੂੰ ਨੀ ਬਿਜ਼ੀ ਹੁੰਦਾ ਕੱਲ ਖਬਰ ਕੀਤੀ ਤਾਂ ਸੀ ਭਾਜੀ ਮੈਨੂੰ ਲੱਗਦਾ ਬਾਈ ਜੀ ਤੁਸੀਂ ਸੁਣੀ ਨੀ ਪਰਸੋਂ ਅੱਛਾ ਜੀ ਨਵੇਂ ਲਾਤੇ ਜੀ ਉਹ ਕਹਿੰਦੇ ਚੌਲ ਵੀ ਆ ਤਾਂ ਬਾਹਰੋਂ ਚੌਲ ਖਰੀਦ ਕੇ ਇਹਦਾ ਫੂਡ ਵੈਲਿਊ ਕਰੇ ਉਹ ਨੀ ਬਣਾਓ ਪੈਰਾਮੀਟਰ ਕਰਤੇ ਹਰਿਆਣੇ ਦੇ ਪਹਿਲਾਂ ਚੱਕ ਲਏ ਹਾਂ ਹਾਂਜੀ ਉਹ ਸੁਣਿਆ ਸੀਗਾ ਬਾਕੀ ਜਿੱਦਾਂ ਉਹ ਕਹਿੰਦੇ ਆ ਨਾ ਵੀ ਜਿਹੜਾ ਪੰਜਾਬ ਦਾ ਕੋਟਾ ਹੈਗਾ ਵੀ ਇਹ ਪੂਰਾ ਨੀ ਚੱਕਿਆ ਜਾਣਾਗਾ ਤੇ ਜੇ 2 ਸਾਲ ਬਾਅਦ ਆ ਉਹ ਪੰਜਾਬ ਗਵਰਨਮੈਂਟ ਦੇ ਸਿਰ ਪੈ ਜਾਣਾ ਜਿਹੜਾ ਪਿੱਛੇ ਰਹਿ ਗਿਆ ਉਹ ਤਾਂ ਆਹੀ ਕਰਦੇ ਜੀ ਉਹ ਬਾਈ ਜੀ ਇਹ ਬਹੁਤ ਵੱਡਾ ਸਕੈਂਡਲ ਹੈ ਤੁਹਾਨੂੰ ਮੈਂ ਬੜਾ ਵਿਹਲੇ ਟਾਈਮ ਮੈਂ ਤੁਹਾਨੂੰ ਜੇ ਅੱਜ ਸਮਾਂ ਨਹੀਂ ਹੈ ਨਹੀਂ ਤਾਂ ਦੱਸ ਦੂੰਗਾ ਮੈਂ ਕੀਤੀ ਸੀ ਖਬਰ ਠੀਕ ਹੈ ਜੀ ਇਹ ਬੜਾ ਤਕੜਾ ਸਕੈਂਡਲ ਹੈ FCI ਦੇ ਵਿੱਚ ਮੈਂ ਇਹ ਖਬਰ ਕੀਤੀ ਸੀ ਉਦੋਂ ਮੈਂ ਦੂਰਦਰਸ਼ਨ ਦੇ ਵਿੱਚ ਹੁੰਦਾ ਸੀ ਅਤੇ ਉਹਦੇ ਵਿੱਚ 8 DM ਇੱਥੇ ਸਾਡੇ ਕੇ ਸ਼ਿਵਾ ਪ੍ਰਸ਼ਾਦ ਨੇ FCI 'ਚ ਉਦੋਂ ਰੀਜਨਲ ਹੈੱਡ ਹੁੰਦੇ ਸੀ ਚੰਡੀਗੜ੍ਹ ਉਹ ਚਾਰਜਸ਼ੀਟ ਹੋਏ ਵੇ ਉਦੋਂ ਦੇ ਬਟ 2003-04 ਦੀ ਗੱਲ ਹੈ ਜੀ ਇਹ ਉਦੋਂ ਦਾ ਹਜੇ ਖਹਿੜਾ ਨਹੀਂ ਛੁੱਟਿਆ ਇਹਨਾਂ ਦਾ ਮੇਰੀ ਖਬਰ ਤੋਂ ਬਾਕੀ ਇਹ ਹਾਂਜੀ ਬਾਕੀ ਇਹ ਗੱਲ ਕਹਿਣੀ ਸੀ ਹੁਣ ਕਹਿ ਦਿੰਦੇ ਵੀ ਪੰਜਾਬ ਦਾ ਝਾੜ ਇੰਨਾ ਵੱਧ ਗਿਆ ਇੰਨਾ ਘੱਟ ਗਿਆ ਬਾਈ ਜੀ ਜਦੋਂ ਹੁਣ ਪਤਾ ਲੱਗਦਾ ਤੁਹਾਨੂੰ ਕਣਕ ਬਾਹਰੋਂ ਆ ਕੇ ਇੱਥੇ ਵੇਚੀ ਜਾਂਦੀ ਹੈ ਮੈਂ ਕੱਲ ਉਹ ਵੀ ਹੈਗੀ ਆ ਬਾਕੀ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਜਿੰਨਾ ਸੁਣਿਆ ਹੈਗਾ ਨਾ
ਵੀ ਜਿਵੇਂ ਜਿੰਨੀ ਲੱਖ ਕਣਕ ਬੋਰੀ ਖਰੀਦੀ ਹੈ ਇਹਨਾਂ ਨੇ ਉਹਦੇ ਵਿੱਚ ਜਿਹੜੇ ਘਪਲਾ ਕਰ ਰਹੇ ਵਿੱਚ ਉਨੇ ਲੱਖ ਹੋਰ ਐਡ ਕਰ ਦਿੰਦੇ ਆ ਵੀ ਲਓ ਜੀ ਆ ਤੁਹਾਡੀ ਕਣਕ ਇੰਨੀ ਖਰੀਦ ਲਈ ਸੈਂਟਰ ਗੌਰਮੈਂਟ ਤੋਂ ਪੈਸੇ ਲੈ ਲੈਂਦੇ ਆ ਕਹਿੰਦੇ ਜੀ ਉਹ ਸਟਾਕ ਤੁਹਾਡਾ ਹੁਣ ਸਾਡੇ ਪਲਾਂਟਾਂ ਦੇ ਵਿੱਚ ਸਟੋਰ ਕੀਤਾ ਪਿਆ ਮੁੜ ਕੇ ਕਹਿੰਦੇ ਲਓ ਜੀ ਇਹ ਹੁਣ ਚੱਕਿਆ ਨੀ ਗਿਆ ਪਤਾ ਹੈਗਾ ਵੀ ਸੈਂਟਰ ਤੋਂ ਚੱਕਿਆ ਨੀ ਜਾਣਾ ਮੁੜ ਕੇ ਕਹਿੰਦੇ ਜੀ ਦੋ ਸਾਲਾਂ ਬਾਅਦ ਹੁਣ ਉਹ ਖਰਾਬ ਹੋ ਗਿਆ ਡਰ ਗਿਆ ਹੁਣ ਚੱਕ ਕੇ ਸੁੱਟਣ ਤੇ ਇੰਨਾ ਖਰਚਾ ਇਹ ਪੰਜਾਬ ਸਰਕਾਰ ਦੇ ਜਿਹੜੇ ਮੰਤਰੀ ਏਦਾਂ ਮਤਲਬ ਇਹਨੂੰ ਖਾ ਰਹੇ ਹੈਗੇ ਆ ਜੀ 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 ਮਿਹਰਬਾਨੀ ਸੋ ਇਹ ਗੱਲ ਕਹਿਣੀ ਸੀ ਜੀ ਬਾਕੀ ਤੁਸੀਂ ਜਿਹੜੇ ਟਰਾਲੀਆਂ ਦੀ ਗੱਲ ਕੀਤੀ ਹੈਗੀ ਆ ਜੀ ਬਾਈ ਜੀ ਇਹ ਲੋਕੀ ਜਾ ਕੇ ਨਾ ਦਿਖਾਵਾ ਕਰਦੇ ਬਸ ਅਸੀਂ ਨਾ ਮੈਂ ਉਹੀ ਕਹਿੰਦਾ ਦਿਖਾਵਾ ਨਾ ਕਰੋ ਪਲੀਜ਼ ਬਈ ਜਿਹੜਾ ਹੁਣ ਬਾਈ ਜੀ ਜਿਹੜਾ ਮੋਦੀ ਨੂੰ ਗਾਲਾਂ ਕੱਢਦਾ ਮੈਨੂੰ ਦੱਸੋ ਵੀ ਕਿਸੇ ਬੰਦੇ ਨੂੰ ਗਾਲਾਂ ਕੱਢ ਕੇ ਤੁਸੀਂ ਉਹ ਤੋਂ ਲੈ ਕੀ ਲਓਗੇ ਹਾਂਜੀ ਜੀ ਵੀ ਤੁਸੀਂ ਫਲਾਨਾ ਚੌਂਕਾ ਪਤਾ ਨੀ ਸਾਡੇ ਲੋਕਾਂ ਨੂੰ ਸਰਸਰੇ ਇਹ ਮਤਲਬ ਕਿਉਂ ਇਹੋ ਜਿਹਾ ਕੁਛ ਕਰ ਰਹੇ ਹੈਗੇ ਆ ਵੀ ਜਦੋਂ ਤੁਸੀਂ ਆਖਿਆ ਹੈਗਾ ਕਿ ਜਿਵੇਂ ਛੱਡਾਂ ਵਗੈਰਾ ਬਣ ਜਾਣ ਤੇ ਇਹੋ ਜਿਹੇ ਤੁਹਾਡੀ ਸੋਚ ਹੈਗੀ ਆ ਤੁਹਾਡੀ ਉਮਰ ਤੋਂ ਵੀ ਜਿਹੜੇ 10-20 ਸਾਲ ਪਹਿਲਾਂ ਦੀ ਜਿਹੜੀ ਸੋਚ ਹੈਗੀ ਆ ਵਧੀਆ ਹੈਗੀ ਜੀ ਸੁਧਾਰਨ ਉੱਥੇ ਰਹੋ ਤੁਸੀਂ ਆਪਦਾ ਆਪਦੀ ਉੱਥੇ ਦਿਖਾਵਾ ਕਰੋ ਵੀ ਭਾਈ ਸਾਨੂੰ ਤਾਂ ਸਾਨੂੰ ਤਾਂ ਦੁੱਖ ਆ ਵੀ ਜੇ ਸਾਡੇ ਤੁਸੀਂ ਇਹਨਾਂ ਦੇ ਰੇਟ ਕੱਟਤੇ ਤਾਂ ਸਾਡਾ ਬਣੂਗਾ ਕੀ ਨਾ ਕਿ ਉੱਥੇ ਜਾ ਕੇ ਟਰਾਲੀਆਂ ਖੜਾ ਕੇ ਤਾਂ ਇਹ ਦਿਖਾਉਣਾ ਵੀ ਭਾਈ ਸਾਨੂੰ ਤਾਂ ਭਲਾ ਐਮਐਸਪੀ ਵਾਪਸ ਵੀ ਲੈ ਲਓ ਸਾਨੂੰ ਕੋਈ ਫਰਕ ਨਹੀਂ ਦੱਸੋ ਆ ਗੱਲ ਤਾਂ ਉਹੀ ਹੈ ਨਾ ਬਿਲਕੁਲ ਧੰਨਵਾਦ ਜੀ ਜੀ ਭੱਟੀ ਸਾਹਿਬ ਵਾਕਿਆ ਦਿਖਾਵੇ ਦੇ ਨਾਲ ਆਪਾਂ ਦੇਖੋ ਦਿਖਾਵਾ ਕੀ ਚੀਜ਼ ਦਿਖਾਵਾ ਤਾਂ ਫਿਰ ਆਪਾਂ ਤਾਂ ਕਿਸਾਨ ਨਹੀਂ ਨਾ ਪਰ ਗੱਲ ਇਹ ਕਿ ਪੰਜਾਬ ਦੇ ਵਿੱਚ ਜੇਕਰ ਕਰੀਏ ਤਾਂ 70% ਕਿਸਾਨ ਤਾਂ ਵਿਚਾਰਾ 2 ਕਿੱਲਿਆਂ ਵਾਲਾ ਹੀ ਹੈ ਤੁਹਾਡੀ ਗੱਲ ਠੀਕ ਆ ਜੀ ਜੇ ਮਜੀਠੀ ਹੋਰੀ ਹੁਣ ਗੱਡੇ ਤੇ ਗਏ ਆ ਤੇ ਬਲਬ ਲੈ ਕੇ ਗਏ ਅੱਧੇ ਤੇ ਅੱਗੇ ਤੇ ਲੈਂਦੇ ਸੀ ਆਪਣੀ ਗੱਡੀ ਦਾ ਉਹ ਤੇ ਹੁਣ ਬਤਾਵਾ ਦਾ ਟੈਕਸ ਲੈਣਗੇ ਨਾ ਕੋਈ ਲੀਏ ਤੇ ਸਾਨੂੰ ਬਤਾਵਾ ਫੰਡ ਵੀ ਦੇਵੋ ਬਲਦਾਂ ਨੂੰ ਬਤਾਵਾ ਕਰਨਾ ਜੀ ਜੀ ਬਿਲਕੁਲ ਟੈਕਸ ਲੱਗ ਜੂਗਾ ਹਜੇ ਵੀ ਜਿਵੇਂ ਥਾਣਿਆਂ ਦੇ ਵਿੱਚ ਘੋੜੀਆਂ ਦੀ ਛੋਲਿਆਂ ਦੇ ਪੈਸੇ ਆਉਂਦੇ ਆ ਘੋੜੀ ਕਿਤੇ ਹੈ ਨਹੀਂ ਪਰ ਛੋਲਿਆਂ ਦੇ ਪੈਸੇ ਆਉਂਦੇ ਆ ਸੋ ਮਿਹਰਬਾਨੀ ਜੀ ਪੱਟੀ ਸਾਹਿਬ ਸ਼ੁਕਰੀਆ ਮਿਹਰਬਾਨੀ ਸੋ ਪ੍ਰੋਗਰਾਮ ਸ਼ਮਾਦਾਨ ਬਾਦਸਤੂਰ ਇਸੇ ਤਰ੍ਹਾਂ ਜਾਰੀ ਰਹੇਗਾ ਜੀ ਸੋ ਤੁਸੀਂ ਮੇਰੇ ਨਾਲ ਇਸੇ ਤਰ੍ਹਾਂ ਜੁੜੇ ਰਹੋ ਜੇਕਰ ਰੇਡੀਓ ਪੰਜਾਬ ਟੂਡੇ ਦੇ ਨਾਲ ਤੁਸੀਂ ਕਿਸੇ ਪ੍ਰਕਾਰ ਵੀ ਜੁੜਨਾ ਚਾਹੁੰਦੇ ਹੋ ਤਾਂ ਬਹੁਤ ਸਵਾਗਤ ਹੈ ਜੀ ਤੁਹਾਡਾ ਅਸੀਂ ਸਵਾਗਤ ਕਰਦੇ ਹਾਂ ਇੱਕ ਕਹਾਣੀ ਮੈਂ ਜ਼ਰੂਰ ਸੁਣਾਵਾਂਗਾ ਤੁਹਾਨੂੰ ਮੈਂ 2-3 ਦਿਨਾਂ ਦਾ ਕਹਾਣੀਆਂ ਸੁਣਾ ਰਿਹਾ ਕਹਾਣੀਆਂ ਤੁਹਾਨੂੰ ਕਿਵੇਂ ਲੱਗ ਰਹੀਆਂ ਪਲੀਜ਼ ਜ਼ਰੂਰ ਸੁਣਨਾ ਸੋ ਮੈਨੂੰ ਇਹਦੇ ਬਾਰੇ ਜਾਣਕਾਰੀ ਵੀ ਦੇਣਾ ਕਿਉਂਕਿ ਥੋੜ੍ਹਾ ਜਿਹਾ ਬਦਲਾਅ ਆ ਜਾਂਦਾ ਸਿੰਸੈਰਿਟੀ ਜੀ ਆ ਜਾਂਦੀ ਹੈ ਨਾਲੇ ਕੁਛ ਜ਼ਮੀਨੀ ਹਕੀਕਤ ਦੇ ਨਾਲ ਜੁੜੀਆਂ ਹੀ ਸਾਡੀਆਂ ਕਹਾਣੀਆਂ ਹੁੰਦੀਆਂ ਨੇ ਸੋ